ਚਰਚਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਰਸ਼ਨ ਸਿੰਘ ਦਰਸ਼ਕ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਹਫ਼ਤੇ ਦੇ ਵਿੱਚ ਆਪਾਂ ਇੱਕ ਅਜਿਹੇ ਮੁੱਦੇ ਦੇ ਉੱਤੇ ਚਰਚਾ ਕਰਦੇ ਹਾਂ ਜਿਹੜਾ ਸਿਆਸਤ ਤੋਂ ਪਰੇ ਹੁੰਦਾ ਪਰ ਅੰਤਰਰਾਸ਼ਟਰੀ ਸਿਆਸਤ ਨਾਲ ਉਸਦਾ ਵਾਹ ਵਾਸਤਾ ਜ਼ਰੂਰ ਹੁੰਦਾ ਹੈ। ਲੰਮੇ ਸਮੇਂ ਤੋਂ ਪੂਰਬ ਉੱਤੇ ਪੱਛਮੀ ਸੋਚ ਭਾਰੀ ਰਹੀ ਹੈ, ਪਰ ਹੁਣ ਸਮਾਂ ਇਹ ਜਿਹਾ ਆ ਗਿਆ ਹੈ ਕਿ ਪੂਰਬ ਇਸ ਸਮੇਂ ਆਰਥਿਕ ਤੌਰ 'ਤੇ ਮਜ਼ਬੂਤ ਹੋ ਰਿਹਾ ਹੈ, ਫੌਜੀ ਤੌਰ 'ਤੇ ਮਜ਼ਬੂਤ ਹੋ ਰਿਹਾ ਹੈ, ਹਰ ਖੇਤਰ ਦੇ ਵਿੱਚ ਪੂਰਬ ਮਜ਼ਬੂਤ ਹੁੰਦਾ ਜਾ ਰਿਹਾ ਹੈ। ਇਸ ਲਈ ਅੱਜ ਕੱਲ੍ਹ ਤੁਸੀਂ ਅਖਬਾਰਾਂ ਦੇਖ ਲਓ, ਮੀਡੀਆ ਦੇ ਉੱਤੇ ਦੇਖੋ, ਉਹਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਕਿ ਪੂਰਬੀ ਹਵਾ ਪੱਛਮੀ ਹਵਾ 'ਤੇ ਭਾਰੀ ਹੋ ਗਈ ਹੈ। ਇਹ ਇੱਕ ਅਖਾਣ ਵੀ ਹੈ ਜਾਂ ਇੱਕ ਮਹਾਂਪੁਰਸ਼ ਨੇ ਇਹ ਗੱਲ ਕਹੀ ਵੀ ਹੈ। ਇਸੇ ਗੱਲ ਨੂੰ ਲੈ ਕੇ, ਇਸੇ ਵਿਸ਼ੇ ਨੂੰ ਲੈ ਕੇ ਅੱਜ ਆਪਾਂ ਚਰਚਾ ਕਰ ਰਹੇ ਹਾਂ। ਚਰਚਾ ਕਰਨ ਦੇ ਲਈ ਸਾਡੇ ਵਿੱਚ ਮੌਜੂਦ ਨੇ ਅੰਤਰਰਾਸ਼ਟਰੀ ਮਾਮਲਿਆਂ ਦੇ ਲੇਖਕ ਚਿੰਤਕ ਡਾਕਟਰ ਸਵਰਾਜ ਸਿੰਘ। ਇਹਨਾਂ ਨੇ ਇਸ ਖੇਤਰ ਦੇ ਉੱਤੇ ਬਹੁਤ ਜ਼ਿਆਦਾ ਸਟੱਡੀ ਕੀਤੀ ਹੋਈ ਹੈ। ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਪੂਰਬੀ ਹਵਾ ਪੱਛਮੀ ਹਵਾ 'ਤੇ ਹੁਣ ਕਿਵੇਂ ਹਾਵੀ ਹੋ ਗਈ ਹੈ? ਦੇਖੋ, ਪਹਿਲੀ ਤਾਂ ਗੱਲ ਹੈ ਕਿ ਇਹ ਜਿਹੜੀ ਕਹਾਵਤ ਹੈਗੀ ਹੈ ਜੀ, ਇਹ ਮਤਲਬ ਚੇਅਰਮੈਨ ਮਾਓ ਮਾਓ ਸੇ ਤੁੰਗ ਦੀ ਕਹਾਵਤ ਹੈ। ਲੇਕਿਨ ਹੁਣ ਮਤਲਬ ਕਿਸ ਹੱਦ ਤੱਕ ਜਿਹੜੀ ਭਾਰਤ ਦੇ ਵਿੱਚ ਵੀ ਸਵੀਕਾਰ ਹੋ ਰਹੀ ਹੈ ਕਿ ਪਿਛਲੇ ਹਫ਼ਤੇ ਅੰਗਰੇਜ਼ੀ ਟ੍ਰਿਬਿਊਨ ਦੇ ਇੱਕ ਲੇਖ ਛਪਿਆ, ਟੀ ਆਰ ਨੈਨਨ, ਬੜੇ ਸਤਿਕਾਰਿਤ ਪੱਤਰਕਾਰ ਨੇ, ਜਰਨਲਿਸਟ ਨੇ, ਉਹਨਾਂ ਦਾ ਇਹ ਹੈਡਿੰਗ ਸੀਗਾ ਕਿ ਈਸਟ ਵਿੰਡ ਪ੍ਰੀਵੇਲਜ਼ ਓਵਰ ਦੀ ਵੈਸਟ ਵਿੰਡ। ਅਤੇ ਉਸ ਤੋਂ ਅਗਲੇ ਦਿਨ ਫਿਰ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਪੰਜਾਬੀ ਦੇ ਵਿੱਚ ਉਹਦਾ ਤਰਜਮਾ ਛਪਿਆ ਹੈਗਾ ਕਿ ਪੂਰਬੀ ਹਵਾ ਪੱਛਮੀ ਹਵਾ 'ਤੇ ਭਾਰੂ। ਤੋ ਕਹਿਣ ਦਾ ਮਤਲਬ ਹੈ ਕਿ ਹੁਣ ਜਿਹੜੀ ਇਹ ਗੱਲ ਹੈ ਕਿ ਪੂਰਬ ਜਿਹੜਾ ਹੈਗਾ ਉਹ ਜ਼ਿਆਦਾ ਜਿਹੜਾ ਉਹਦਾ ਉਭਾਰ ਜਿਹੜਾ ਔਰ ਉਹਦੀ ਸੱਚਾਈ ਹੁਣ ਹੌਲੀ ਹੌਲੀ ਭਾਰਤੀ ਔਰ ਪੰਜਾਬੀ ਲੋਕਾਂ ਤੱਕ ਵੀ ਪਹੁੰਚ ਰਹੀ ਹੈ। ਹਾਂਜੀ, ਤੋ ਇਹ ਟਾਈਮ ਜ਼ਿਆਦਾ ਲੱਗ ਗਿਆ ਹੁਣ ਜਿੱਦਣ ਇਹ ਤੁਸੀਂ ਦੇਖੋ ਨਾ, ਪਿਛਲੇ ਹਫ਼ਤੇ ਅੰਗਰੇਜ਼ੀ ਟ੍ਰਿਬਿਊਨ ਛਪਿਆ ਹੋਇਆ ਪੰਜਾਬੀ ਟ੍ਰਿਬਿਊਨ, ਤੋ ਮੈਨੂੰ ਇੰਨੇ ਫੋਨ ਆਏ ਲੋਕਾਂ ਦੇ ਜੀ, ਉਹ ਕਹਿੰਦੇ ਜੀ ਤੁਸੀਂ ਤਾਂ 30 ਸਾਲਾਂ ਤੋਂ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ, ਹੁਣ ਇਹਨਾਂ ਨੇ ਵੀ ਮਤਲਬ ਜਿਹੜਾ ਹੈਗਾ ਦੇਖੋ ਅੰਗਰੇਜ਼ੀ ਟ੍ਰਿਬਿਊਨ 'ਚ ਵੀ ਆ ਗਿਆ, ਪੰਜਾਬੀ ਟ੍ਰਿਬਿਊਨ 'ਚ ਵੀ ਆ ਗਿਆ ਜੀ। ਤੋ ਕਹਿਣ ਦਾ ਮਤਲਬ ਹੈ ਕਿ ਜਿਹੜੀ ਮੈਨੂੰ ਇਹ ਲੱਗਦਾ ਸੀ ਕਿ ਜਿਹੜੀ ਜਿਹੜਾ ਮੁੱਖ ਕਾਰਨ ਹੈਗਾ ਕਿ ਜਿਹੜਾ ਵਿਕਾਸ ਹੈ ਸਮੁੱਚੇ ਤੌਰ 'ਤੇ, ਜਦੋਂ ਆਪਾਂ ਸਮੁੱਚੇ ਤੌਰ 'ਤੇ ਵਿਕਾਸ ਕਿਸੇ ਖਿੱਤੇ ਦਾ ਦੇਖਦੇ ਹਾਂ ਤਾਂ ਉਹਦੇ ਦੋਨੋਂ ਆਉਂਦੇ ਨੇ। ਉਹਦੇ ਵਿੱਚ ਜਿਹੜਾ ਟੈਕਨੋਲੋਜੀ ਦਾ ਜਾਂ ਆਪਾਂ ਕਹੀਏ ਆਰਥਿਕ ਵਿਕਾਸ ਉਹਦੇ ਨਾਲ ਟੈਕਨੋਲੋਜੀ ਨਾਲ ਜੁੜਿਆ ਹੋਇਆ, ਲੇਕਿਨ ਉਹਦੇ ਵਿੱਚ ਮਨੁੱਖੀ ਵਿਕਾਸ ਵੀ ਹੁੰਦਾ। ਇਹ ਦੋਨੋਂ ਮਤਲਬ ਆਪਾਂ ਜਦੋਂ ਵਿਕਾਸ ਕਹਿਣਾ ਤਾਂ ਉਦੋਂ ਦੋਨੋਂ ਅੰਸ਼ ਨੇ ਉਹਦੇ। ਹੁਣ ਇਹਦੇ ਵਿੱਚ ਜਿਹੜੀ ਜਦੋਂ ਮਨੁੱਖੀ ਵਿਕਾਸ ਦੀ ਗੱਲ ਹੈ ਤਾਂ ਅਸਲ ਦੇ ਵਿੱਚ ਜਿਹੜੀ ਹੈਗੀ ਹੈ ਉਹ ਮਨੁੱਖੀ ਵਿਕਾਸ ਦਾ ਮਤਲਬ ਹੁੰਦਾ ਫਲਸਫਾ ਜਿਹੜਾ, ਸੋਚ ਦੇ ਚਿੰਤਨ ਜਿਹੜਾ। ਤੋ ਆਖਰ ਗੱਲ ਇੱਥੇ ਆ ਜਾਂਦੀ ਹੈ ਕਿ ਮਾਓ ਵੀ ਜਦੋਂ ਇਹ ਕਹਿੰਦਾ ਹੈਗਾ ਕਿ ਜਿਹੜੀ ਪੂਰਬੀ ਹਵਾ ਪੱਛਮੀ ਹਵਾ 'ਤੇ ਭਾਰੂ ਹੈ ਤਾਂ ਉਹਦਾ ਮਤਲਬ ਆਖਰ ਦੇ ਵਿੱਚ ਇਹੀ ਹੈ ਕਿ ਜਿਹੜੀ ਸੋਚ ਹੈ, ਜਿਹੜੀ ਫਲਸਫਾ ਹੈ ਪੂਰਬ ਦਾ, ਪੂਰਬੀ ਚਿੰਤਨ ਜਿਹੜਾ ਹੈਗਾ ਉਹ ਜ਼ਿਆਦਾ ਉੱਚ ਪਾਏ ਦਾ ਹੈਗਾ, ਉੱਚ ਪੱਧਰ ਹੈ ਉਹਦਾ। ਤੋ ਹੁਣ ਮੇਰਾ ਇਹ ਮੰਨਣਾ ਹੈਗਾ ਕਿ ਜਿਹੜਾ ਪੂਰਬੀ ਚਿੰਤਨ ਦੀ ਸਿਖਰ ਹੈ ਅੱਜ ਜਿਹੜੀ ਉਹਦੀ ਪ੍ਰਤੀਨਿਧਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਕਰ ਰਹੇ ਨੇ ਉਹਨੂੰ। ਅੱਛਾ, ਤੋ ਇਸ ਕਰਕੇ ਜਿਹੜੀ
ਸਭ ਤੋਂ ਜਿਹੜਾ ਵਿਕਸਿਤ ਫਲਸਫਾ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਮਿਲਦਾ। ਤੋ ਇਹ ਜਿਹੜਾ ਮਤਲਬ ਜਿਹੜੀ ਸ਼ੁਰੂ ਤੋਂ ਹੀ ਮੈਂ ਜਿਹੜਾ 30 ਸਾਲ ਤੋਂ ਮਤਲਬ ਜਿਹੜਾ ਲਗਾਤਾਰ ਜਿਹੜਾ ਹੈਗਾ, ਤੋ ਮੈਨੂੰ ਇਹ ਲੱਗਦਾ ਸੀ ਕਿ ਆਖਰ ਜਿਹੜਾ ਹੈਗਾ ਉਹੀ ਜ਼ਿਆਦਾ ਖਿੱਤਾ ਵਿਕਾਸ ਕਰੇਗਾ, ਜਿਹਦਾ ਸੋਚ ਜਿੱਥੇ ਜਿਹਦਾ ਜਿਹਦਾ ਚਿੰਤਨ ਜਿਹੜਾ ਹੈ ਜਾਂ ਫਲਸਫਾ ਜਿਹੜਾ ਹੈ ਜਿਹਦੀ ਸੋਚ ਜ਼ਿਆਦਾ ਉੱਚੇ ਪੱਧਰ ਦੀ ਹੈ। ਠੀਕ ਹੈ ਜੀ। ਤੋ ਇਹ ਮੇਰਾ ਇਹ ਮੰਨਣਾ ਸੀਗਾ, ਕਿਉਂਕਿ ਸਾਡੇ ਕੋਲ ਜਿਹੜੀ ਹੈ ਪੂਰਬ ਦੇ ਕੋਲ ਜਿਹੜੀ ਹੈਗੀ ਇੱਕ ਨਿਰੰਤਰ ਜਿਹੜਾ ਹੈਗਾ ਸਾਡੇ ਕੋਲ ਸੋਚ ਦਾ ਜਿਹੜਾ ਵਿਕਾਸ ਹੋਇਆ ਇੱਥੇ ਜਿਹੜਾ ਸਾਡੇ ਫਲ ਚਿੰਤਨ ਦਾ ਫਲਸਫੇ ਦਾ, ਔਰ ਉਹਦਾ ਮੁੱਖ ਜਿਹੜਾ ਹੈਗਾ ਉਹ ਭਾਰਤੀ ਉਪ ਮਹਾਂਦੀਪ ਹੈ, ਇੰਡੀਅਨ ਸਬ ਕੌਂਟੀਨੈਂਟ ਜੇ ਆਪਾਂ ਕਹੀਏ, ਕਿ ਜਿਹੜਾ ਪੂਰਬੀ ਚਿੰਤਨ ਜਿਹੜਾ ਹੈਗਾ ਉਹਦਾ ਜਿਹੜਾ ਵਿਕਾਸ ਮੁੱਖ ਤੌਰ 'ਤੇ ਹੋਰ ਵੀ ਹੋਇਆ, ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਆਧਾਰ ਜਿਹੜਾ ਅਤੇ ਉਹ ਭਾਰ ਮਤਲਬ ਸਾਡਾ ਜਿਹੜਾ ਭਾਰਤੀ ਉਪ ਮਹਾਂਦੀਪ ਹੈ। ਅਸੀਂ ਚਾਈਨਾ ਦੀ ਵੀ ਜਿਹੜੀ ਗੱਲ ਕਰਦੇ ਹਾਂ, ਤੋ ਚਾਈਨਾ ਦੇ 2500 ਸਾਲ ਪਹਿਲਾਂ ਇੱਕ ਚੀਨ ਦੇ ਵਿਦਵਾਨ ਨੇ ਕਿਹਾ ਸੀਗਾ ਕਿ ਵੀ ਭਾਰਤ ਨੇ ਤਾਂ ਸਾਨੂੰ ਮਤਲਬ ਜਿੱਤ ਲਿਆ ਬਿਨਾਂ ਕੋਈ ਸਿਪਾਹੀ ਭੇਜੇ, ਕਿਸ ਤਰ੍ਹਾਂ ਜਿੱਤ ਲਿਆ? ਉਹ ਕਹਿੰਦਾ ਕਿ ਅਸੀਂ ਤਾਂ ਇਹਨਾਂ ਦੀ ਸੋਚ ਅਪਣਾ ਲਈ, ਅਸੀਂ ਬੁੱਧ ਧਰਮ ਅਪਣਾ ਲਿਆ ਜਿਹੜਾ ਭਾਰਤ 'ਚ ਉਹਨਾਂ ਦੀ ਸੋਚ ਹੈ, ਲੇਕਿਨ ਅਸੀਂ ਅਪਣਾ ਲਈ। ਤੋ ਇਹ ਇੱਕ ਬਹੁਤ ਮਤਲਬ ਚੀਨ ਦੀ ਜਿਹੜੀ ਗੱਲ ਕਹੀ ਹੋਈ ਹੈ ਬੜੇ ਵਿਦਵਾਨ ਦੀ ਗੱਲ, ਕਿ ਇੰਡੀਆ ਕੰਕਰਡ ਅਸ 25 ਈਅਰਸ ਅਗੋ ਵਿਦਆਊਟ ਸੈਂਡਿੰਗ ਏ ਸਿੰਗਲ ਸੋਲਜਰ, ਅੰਗਰੇਜ਼ੀ 'ਚ ਇਸ ਤਰ੍ਹਾਂ ਕਿਹਾ। ਮਤਲਬ ਇੱਕ ਡਾਕਟਰ ਸਾਹਿਬ, ਜਿਹੜੀ ਇਹ ਪੱਛਮੀ ਸੋਚ ਹੈ, ਇਹ ਦੱਸਿਆ ਜਾਂਦਾ ਹੈ ਕਿ ਜਦੋਂ ਉਦਯੋਗਿਕ ਕ੍ਰਾਂਤੀ ਆਈ ਪੱਛਮ ਦੇ ਵਿੱਚ, ਉਦੋਂ ਤੋਂ ਇਹ ਭਾਰੂ ਹੋਈ ਹੈ, ਅਤੇ ਇਹਦੀ ਜਿਹੜੀ ਖਾਸ ਤੌਰ 'ਤੇ ਇਹ ਪੂਰਬੀ ਲੋਕਾਂ ਦੇ ਉੱਤੇ ਇਹ ਕਿਸ ਢੰਗ ਦੇ ਨਾਲ ਭਾਰੂ ਹੋਈ, ਕਿਉਂ ਹੋਈ? ਦੇਖੋ ਨਾ, ਆਪਾਂ ਅਗਰ ਸਮੁੱਚੇ ਤੌਰ 'ਤੇ ਮਨੁੱਖਤਾ ਦਾ ਆਪਾਂ ਇਤਿਹਾਸ ਦੇਖਦੇ ਹਾਂ, ਜਦੋਂ ਤੋਂ ਵੀ ਸਾਡੇ ਕੋਲ ਅੰਕੜੇ ਮਤਲਬ ਉਪਲਬਧ ਨੇ, ਚਲੋ ਪਿਛਲੇ 2000 ਸਾਲ ਦੇ ਸਾਡੇ ਕੋਲ ਲਗਭਗ ਹੈਗੇ ਨੇ ਅੰਕੜੇ ਜੀ, ਵੀ ਕਿਸ ਤਰ੍ਹਾਂ ਮਤਲਬ ਕਿਹੜਾ ਦੇਸ਼ ਜਿਹੜਾ ਜ਼ਿਆਦਾ ਅਮੀਰ ਸੀਗਾ, ਆਰਥਿਕਤਾ ਕਿਹਦੀ ਸਭ ਤੋਂ ਜ਼ਿਆਦਾ ਜਿਹੜੀ ਵਿਕਸਿਤ ਸੀਗੀ, ਤੇ 2000 ਸਾਲ ਦੇ ਤਾਂ ਸਾਡੇ ਕੋਲ ਹੈ ਨੇ, ਆਪਣੇ ਕੋਲ ਉਪਲਬਧ ਨੇ। ਤੋ 2000 ਸਾਲ ਦੇ ਵਿੱਚ ਲਗਾਤਾਰ ਜਾਂ ਚੀਨ ਜਾਂ ਭਾਰਤ ਦੁਨੀਆਂ 'ਚ ਸਭ ਤੋਂ ਜ਼ਿਆਦਾ ਵਿਕਸਿਤ ਆਰਥਿਕਤਾ ਰਹੀ ਹੈ। ਤੋ ਸਿਰਫ ਜਿਹੜਾ ਹੈਗਾ, ਸਿਰਫ ਤੇ ਸਿਰਫ 19ਵੀਂ ਤੇ 20ਵੀਂ ਸਦੀ ਛੱਡ ਕੇ ਜੀ, ਬਾਕੀ ਸਾਰੇ ਜਿਹੜਾ ਹੈਗਾ 1800 ਪਹਿਲੀ ਸਦੀ ਤੋਂ 18ਵੀਂ ਸਦੀ ਤੱਕ ਲਗਾਤਾਰ ਜਾਂ ਭਾਰਤ ਜਾਂ ਚੀਨ, ਜ਼ਿਆਦਾ ਚੀਨ ਤੇ ਨੰਬਰ ਤੇ ਭਾਰਤ ਮਤਲਬ ਦੋਨਾਂ ਨੇ ਜਿਹੜਾ ਮਿਲ ਕੇ ਸਭ ਤੋਂ ਵੱਧ ਵਿਕਸਿਤ ਖਿੱਤੇ ਰਹੇ ਨੇ ਦੁਨੀਆਂ ਦੇ। ਸਿਰਫ ਜਦੋਂ ਇੰਡਸਟਰੀਅਲ ਰੈਵੋਲੂਸ਼ਨ ਆਉਂਦਾ ਯੂਰਪ ਦੇ ਵਿੱਚ, ਤੋ ਉਹਦੇ ਨਾਲ ਉੱਥੇ ਟੈਕਨੋਲੋਜੀ ਉਹਨਾਂ ਦੀ ਜ਼ਿਆਦਾ ਜਿਹੜੀ ਵਿਕਸਿਤ ਹੋ ਗਈ, ਔਰ ਉਹਦੇ ਨਾਲ ਉਹਨਾਂ ਕੋਲ ਇੱਕ ਸਰਮਾਇਆ ਕਾਰਖਾਨਿਆਂ ਦੇ ਵਿੱਚ ਆ ਗਿਆ, ਅਤੇ ਨਾਲ ਉਹਦਾ ਹਥਿਆਰ ਜਿਹੜਾ ਸੀਗਾ ਉਹ ਉਹਨਾਂ ਦਾ ਜਿਹੜਾ ਟੈਕਨੋਲੋਜੀ ਦੇ ਪੱਧਰ 'ਤੇ ਉਹਨਾਂ ਕੋਲ ਵਧੀਆ ਹਥਿਆਰ ਆ ਗਏ ਸਾਡੇ ਨਾਲੋਂ, ਤੋ ਉਹਦੇ ਸਿਰ 'ਤੇ ਉਹਨਾਂ ਨੇ ਸਾਨੂੰ ਜਿਹੜਾ ਗੁਲਾਮ ਬਣਾ ਲਿਆ, ਉਹਨਾਂ ਕੋਲ ਪੈਸਾ ਵੀ ਜ਼ਿਆਦਾ ਆ ਗਿਆ, ਹਥਿਆਰ ਵੀ ਜ਼ਿਆਦਾ ਆ ਗਿਆ, ਅਤੇ ਉਹਦੇ ਨਾਲ ਨਾਲ ਜਿਹੜੇ ਹੈਗੇ ਉਹ ਭਾਰਤ ਵਿੱਚ ਵੀ ਆ ਗਏ, ਪੂਰੇ ਸਾਰੇ ਲਗਭਗ ਸਾਰੀ ਦੁਨੀਆਂ 'ਤੇ ਉਹ ਮਤਲਬ ਛਾ ਗਏ ਨਾ ਜੀ। ਫਿਰ ਜਿਹੜਾ ਅੰਗਰੇਜ਼ ਬੁੱਧੀਜੀਵੀ ਸੀਗਾ ਉਹਦੀ ਸੋਚ ਜਿਹੜੀ ਹੈਗੀ ਹੈ ਇਹਨਾਂ ਲੋਕਾਂ ਦੇ ਉੱਤੇ ਹਾਵੀ ਹੋ ਗਈ। ਹਾਂਜੀ, ਉਹ ਫਿਰ ਉਹਨਾਂ ਨੂੰ ਇਹ ਹੋ ਗਿਆ ਨਾ, ਉਹਨਾਂ ਨੂੰ ਇਹ ਗਲਤ ਫਹਿਮੀ ਹੋ ਗਈ ਵੀ ਅਸੀਂ ਜਦ ਦੁਨੀਆਂ 'ਤੇ ਸਾਡਾ ਰਾਜ ਹੈ, ਉਹ ਕਹਿੰਦੇ ਵੀ ਅੰਗਰੇਜ਼ਾਂ ਦਾ ਰਾਜ ਸੂਰਜ ਮਤਲਬ ਕਦੀ ਛੱਪਦਾ ਹੀ ਨਹੀਂ, ਮਤਲਬ ਕਿਉਂਕਿ ਜਿੱਥੇ ਇੱਕ ਪਾਸੇ ਉਹਨਾਂ ਚੜ੍ਹ ਰਿਹਾ ਸੂਰਜ, ਦੂਸਰੇ ਡੁੱਬ ਰਿਹਾ, ਤਾਂ ਹਮੇਸ਼ਾ ਹੀ ਚੜ੍ਹਿਆ ਰਹਿੰਦਾ ਸੀ ਸੂਰਜ।
ਤੇ ਉਹ ਕਹਿੰਦੇ ਸਾਡਾ ਤਾਂ ਇੰਨਾ ਰਾਜ ਹੈ ਦੁਨੀਆ ਦੇ, ਸਾਡੇ ਤਾਂ ਸੂਰਜ ਹੀ ਨਹੀਂ ਡੁੱਬਦਾ ਕਦੇ। ਤੇ ਉਹਨਾਂ ਦੇ ਵਿੱਚ ਇਹ ਗਲਤ ਫਹਿਮੀ ਆ ਗਈ ਵੀ ਅਸੀਂ ਜਿਹੜਾ ਹੈਗਾ ਹਮੇਸ਼ਾ, ਲੇਕਿਨ ਗੱਲ ਇਹ ਸੀਗੀ ਕਿ ਇਹ ਇੱਕ ਪਰਮਾਨੈਂਟ ਜਾਂ ਲੌਂਗ ਟਰਮ ਲੰਬੇ ਸਮੇਂ ਦਾ ਰੁਝਾਨ ਨਹੀਂ ਸੀ ਦੁਨੀਆ ਤੇ, ਇੱਕ ਛੋਟਾ ਜਿਹਾ ਰੁਝਾਨ ਸੀ। ਦੋ ਸਦੀਆਂ ਜਿਹੜੀਆਂ ਹੁੰਦੀਆਂ ਨੇ ਮਨੁੱਖੀ ਇਤਿਹਾਸ ਦੇ ਵਿੱਚ, ਉਹ ਇਸ ਤਰ੍ਹਾਂ ਹੁੰਦਾ ਜਿਵੇਂ ਤੁਹਾਡੇ ਮੇਰੇ ਜੀਵਨ ਦੇ ਦੋ ਦਿਨ ਹੁੰਦੇ ਆ। ਆਹ ਆਪਾਂ ਦੇਖਦੇ ਹਾਂ ਦੋ ਦਿਨਾਂ 'ਚ ਕੋਈ ਬੰਦਾ ਬੜਾ, ਤੁਸੀਂ ਮਤਲਬ ਬੜਾ ਚੜ੍ਹਦੀ ਕਲਾ 'ਚ ਰਹਿੰਦਾ, ਬਹੁਤ ਮਤਲਬ ਖੁਸ਼ ਰਹਿੰਦਾ, ਪਰ ਹੋ ਸਕਦਾ ਦੋ ਦਿਨ ਉਹਦਾ ਮੂਡ ਖਰਾਬ ਹੋਵੇ ਜਾਂ ਕੁਛ ਹੋਵੇ, ਉਹ ਢਹਿੰਦੀ ਕਲਾ 'ਚ ਵੀ ਜਾ ਸਕਦਾ। ਤਾਂ ਉਹਨੂੰ ਆਪਾਂ ਇਹ ਨਹੀਂ ਕਹਾਂਗੇ ਕਿ ਵੀ ਇਹ ਇੱਦਾਂ ਦਾ, ਦੋ ਦਿਨਾਂ ਤੋਂ ਨਹੀਂ ਅੰਦਾਜ਼ਾ ਲਾਇਆ ਜਾਂਦਾ, ਇਹ ਦੋ ਦਿਨ ਬਹੁਤ ਥੋੜ੍ਹਾ ਟਾਈਮ ਹੈ। ਤਾਂ ਇਸੇ ਕਰਕੇ ਆਪਾਂ ਜਿਹੜਾ ਗਲਤ ਫਹਿਮੀ ਦਾ ਸ਼ਿਕਾਰ ਹੋਏ ਹਾਂ, ਅਸੀਂ ਮਤਲਬ ਮਨੁੱਖੀ ਜਿਹੜਾ ਵਿਕਾਸ ਦਾ ਹਜ਼ਾਰਾਂ ਸਾਲਾਂ ਦਾ ਇਤਿਹਾਸ ਹੈ, ਆਪਾਂ ਸਿਰਫ ਦੋ ਸਦੀਆਂ ਜਿਹੜੀ ਪੱਛਮ ਦੀ ਰਹੀ ਹੈ ਚੌਧਰ, ਉਹਦੇ ਤੋਂ ਆਪਾਂ ਜਿਹੜਾ ਇਹ ਅੰਦਾਜ਼ਾ ਲਾ ਲਿਆ ਕਿ ਹੁਣ ਪੱਛਮ ਜਿਹੜਾ ਇਹ ਹਮੇਸ਼ਾ ਹੀ ਜਿਹੜਾ ਇੱਦਾਂ ਹੀ ਰਹੇਗਾ। ਜਿਵੇਂ ਡਾਕਟਰ ਸਾਹਿਬ ਤੁਸੀਂ ਇਹ ਕਹਿ ਰਹੇ ਹੋ ਕਿ ਦੋ ਸਦੀਆਂ ਦੇ ਵਿੱਚ ਜਿਹੜਾ ਹੈਗਾ ਖਾਸ ਤੌਰ 'ਤੇ ਇਹ ਪੱਛਮੀ ਸੋਚ ਹੈ ਇਹ ਭਾਰੂ ਹੋਈ, ਉਹਦਾ ਸਾਡੀ ਪੂਰਬੀ ਸੱਭਿਅਤਾ ਦੇ ਉੱਤੇ ਕਿੰਨਾ ਕੁ ਮਾੜਾ ਅਸਰ ਹੋਇਆ? ਤੁਸੀਂ ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਪੰਜਾਬ ਦੇ ਵਿੱਚ ਆਪਾਂ ਦੇਖ ਹੰਢਾ ਰਹੇ ਹਾਂ ਕਿ ਆਪਾਂ ਮਤਲਬ ਜਿਹੜਾ ਹੈਗਾ ਸਾਡਾ ਜਿਹੜਾ ਰਵਾਇਤੀ ਜਿਹੜਾ ਜੀਵਨ ਢੰਗ ਸੀਗਾ, ਸਾਡਾ ਪਰਿਵਾਰਕ ਢਾਂਚਾ ਸੀਗਾ, ਸਾਡਾ ਸਮਾਜਿਕ ਰਿਸ਼ਤਿਆਂ ਦਾ ਤਾਣਾ ਬਾਣਾ ਸੀ, ਲਗਭਗ ਉਹਦਾ ਤਹਿਸ ਨਹਿਸ ਹੋ ਗਿਆ। ਜਿਹੜੀ ਇਹ ਪੱਛਮੀ ਸੋਚ ਦੇ ਇਹ ਕੀਤਾ ਸਾਡੇ ਲਈ, ਸਾਨੂੰ ਜਿਹੜੀ ਮਨੁੱਖੀ ਰਿਸ਼ਤਿਆਂ ਦੀ ਕਦਰ ਸੀ, ਜੋ ਕੁਛ ਸਿੱਖਿਆ ਸੀਗਾ ਜਾਂ ਸਾਨੂੰ ਜੋ ਗੁਰੂਆਂ ਨੇ ਦੱਸਿਆ ਸੀਗਾ ਕਿ ਦੇਖੋ, ਹੁਣ ਜੇ ਪੱਛਮ ਦੀ ਸੋਚ ਤਾਂ ਹੈ ਕਿ ਮੁੱਖ ਤੌਰ 'ਤੇ ਉਹਨਾਂ ਦੀ ਇਹ ਸੋਚ ਹੈ ਵੀ ਜਿਹੜਾ ਸਮਾਜ ਦਾ ਜਾਂ ਪਰਿਵਾਰ ਦਾ ਜਾਂ ਜਿਹੜਾ ਆਧਾਰ ਹੈ ਉਹ ਪੈਸਾ ਬਣਾਉਂਦਾ ਹੈ ਜੀ, ਇਹ ਉਹਨਾਂ ਦੇ ਆਰਥਿਕਤਾ, ਉਹ ਮਤਲਬ ਜਿਹੜੀ ਇਕਨੋਮਿਕਸ ਨੂੰ ਉਹ ਮੰਨਦੇ ਨੇ ਕਿ ਆਧਾਰ ਹੈ ਸਮਾਜ ਦਾ। ਲੇਕਿਨ ਸਾਡੇ ਗੁਰੂ ਸਾਹਿਬ ਨੇ ਜਾਂ ਸਾਡੀ ਪੂਰਬੀ ਚਿੰਤਨ ਤਾਂ ਇਹ ਕਹਿੰਦਾ ਹੈਗਾ ਕਿ ਨਹੀਂ, ਧਰਮ ਆਧਾਰ ਬਣਾਉਂਦਾ। ਆਪਾਂ ਕਹਿੰਦੇ ਜਪਜੀ ਸਾਹਿਬ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ, ਵੀ ਅਗਰ ਇਹ ਸ੍ਰਿਸ਼ਟੀ ਕਾਇਮ ਹੈ ਤਾਂ ਪੈਸੇ ਦੇ ਸਿਰ ਤੇ ਕਾਇਮ ਨਹੀਂ ਹੈ, ਇਹ ਧਰਮ ਦੇ ਸਿਰ ਤੇ ਕਾਇਮ ਹੈ। ਪੈਸੇ ਦੀ ਲੋੜ ਹੈ, ਇਹ ਤਾਂ ਨਹੀਂ ਅਸੀਂ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਨਹੀਂ, ਜਦ ਅਸੀਂ ਉਹਨੂੰ ਮੰਨਦੇ ਹਾਂ ਕਿ ਪੂਰਬੀ ਚਿੰਤਨ ਦੇ ਜਿਹੜੀ ਸਿਖਰ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਕਿਤੇ ਵੀ ਨਹੀਂ ਕਹਿ ਵੀ ਪੈਸੇ ਦੀ ਲੋੜ ਨਹੀਂ ਹੈ ਜਾਂ ਪਦਾਰਥ ਦੀ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਕਿ ਲੋੜ ਤਾਂ ਦੋਨਾਂ ਚੀਜ਼ਾਂ ਦੀ ਇਨਸਾਨ ਨੂੰ, ਲੇਕਿਨ ਜਦੋਂ ਦੋਵਾਂ ਚੀਜ਼ਾਂ ਤੋਂ ਉੱਪਰ ਕਿਹਨੂੰ ਰੱਖੇ, ਸਵਾਲ ਤਾਂ ਇਹ ਹੈ ਜੀ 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 ਵੀ ਉਹਦੇ 'ਚ ਉਹਨਾਂ ਨੇ ਕਿ ਧਰਮ ਜਿਹੜਾ ਉਹਨੂੰ ਪੈਸੇ ਤੋਂ ਉੱਪਰ ਰੱਖਣਾ ਹੈ ਜੀ, ਇਹ ਸਾਡੀ ਪੂਰਬੀ ਚਿੰਤਨ ਹੈ। ਲੇਕਿਨ ਹੁਣ ਸਾਡੇ 'ਤੇ ਪੈ ਗਿਆ ਪ੍ਰਭਾਵ ਪੱਛਮ ਦਾ ਜਿਹੜਾ, ਤਾਂ ਉਹ ਤੁਸੀਂ ਕਹਿੰਦੇ ਹੋ ਕੀ ਕਿਸ ਤਰ੍ਹਾਂ, ਹੁਣ ਆਪਾਂ ਦੇਖ ਸਕਦੇ ਹਾਂ ਆਪਾਂ ਇੱਥੇ, ਤੁਸੀਂ ਜਿਹੜਾ ਧਰਮ ਹੈ ਸਭ ਤੋਂ ਜਿਹੜਾ ਮਨੁੱਖੀ ਸਮਾਜ ਦੇ ਵਿੱਚ ਜਿਹੜੇ ਰਿਸ਼ਤੇ ਨੇ, ਰਿਸ਼ਤਿਆਂ ਨੂੰ ਧਰਮ ਨਾਲ ਨਿਭਾਇਆ ਜਾਂਦਾ, ਚਾਹੇ ਪਤੀ ਪਤਨੀ ਦਾ ਧਰਮ ਹੈ, ਚਾਹੇ ਬੱਚਿਆਂ ਦਾ ਮਾਂ ਬਾਪ ਪ੍ਰਤੀ ਧਰਮ ਹੈ, ਮਾਂ ਬਾਪ ਦਾ ਬੱਚਿਆਂ ਪ੍ਰਤੀ ਦਾ, ਆਪਣੇ ਗੁਆਂਢੀ ਵੱਲ ਕੀ ਹੈ, ਤਾਂ ਹਰ ਇਹ ਧਰਮ ਦਾ ਮਤਲਬ ਇੱਕ ਨਿਯਮ ਵੀ ਕਹਿ ਸਕਦੇ ਹਾਂ ਆਪਾਂ, ਹੈ ਨਾ। ਤਾਂ ਇਹ ਆਪਾਂ ਹਮੇਸ਼ਾ ਵੀ ਆਖਿਰ ਰਿਸ਼ਤੇ ਜੇ ਕਾਇਮ ਨੇ ਮਨੁੱਖੀ ਰਿਸ਼ਤੇ, ਤਾਂ ਉਹਨਾਂ ਦਾ ਜਿਹੜਾ ਧਰਮ ਹੈ ਉਹ ਉਹਦੇ ਸਿਰ ਤੇ ਕਾਇਮ ਨੇ ਜੀ। ਹੁਣ ਆਪਾਂ ਤੁਸੀਂ ਕਰ ਲਓ, ਤੁਸੀਂ ਆਮ ਕਿਸੇ ਨੂੰ ਪੁੱਛ ਕੇ ਦੇਖ ਲਓ ਲੋਕਾਂ ਨੂੰ, ਮੈਂ ਤਾਂ ਬੜੇ ਲੋਕਾਂ ਨਾਲ ਇਹ ਗੱਲ ਕੀਤੀ ਹੈਗੀ ਆ ਵੀ ਕੀ ਸਾਡੇ ਮਨੁੱਖੀ ਰਿਸ਼ਤਿਆਂ ਦੀ ਕੀ ਹਾਲਤ ਹੈ, ਤਾਂ ਲਗਭਗ ਤੁਹਾਨੂੰ ਸਭ ਤੋਂ ਜ਼ਿਆਦਾ ਜਿਹੜਾ ਮਤਲਬ ਜਵਾਬ ਮਿਲੇਗਾ ਉਹ ਕਹਿਣਾ ਹੁਣ ਰਿਸ਼ਤੇ ਕਾਹਦੇ, ਹੁਣ ਤਾਂ ਰਿਸ਼ਤੇ ਪੈਸੇ ਦੇ ਆ। ਤਾਂ ਇਸ ਗੱਲ ਦੀ ਪੁਸ਼ਟੀ ਹੋ ਜਾਂਦੀ ਹੈ ਕਿ ਹੁਣ ਅਸੀਂ ਜੀਵਨ ਦੇ ਵਿੱਚ ਪੈਸੇ ਨੂੰ ਧਰਮ ਤੋਂ ਉੱਪਰ ਕਰ ਦਿੱਤਾ ਹੈਗਾ ਜੀ ਜੀ, ਤਾਂ ਜੋ ਸਾਡੇ ਗੁਰੂ ਸਾਹਿਬ ਨੇ ਦੱਸਿਆ ਸੀ ਅਸੀਂ ਬਿਲਕੁਲ ਉਹ ਤੋਂ ਉਲਟ ਕੀਤਾ। ਤਾਂ ਇਹ ਸਾਡਾ ਜਿਹੜਾ ਪੱਛਮੀ ਸੋਚ ਨੇ ਜਿਹੜਾ ਸਾਨੂੰ ਇਹ ਇੱਕ ਉਦਾਹਰਣ ਹੈ ਬੜੀ ਵੱਡੀ ਕਿ ਕਿਸ ਤਰ੍ਹਾਂ ਸਾਨੂੰ ਆਪਣੇ ਜਿਹੜੀ ਸਾਡਾ ਜਿਹੜਾ ਪੂਰਬੀ ਚਿੰਤਨ ਉਸ ਤੋਂ ਦੂਰ ਕੀਤਾ। ਜਿਹੜਾ ਪੂਰਬੀ ਚਿੰਤਨ ਹੈ
ਉਸ ਤੋਂ ਬਾਅਦ ਚਲੋ ਤੁਸੀਂ ਇਹ ਗੱਲ ਕਹਿ ਰਹੇ ਹਾਂ ਵੀ ਵੈਸੇ ਵੀ ਸਾਰੀ ਦੁਨੀਆ ਮੰਨਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਪੂਰਬੀ ਚਿੰਤਨ ਦਾ ਸ਼ਿਖਰ ਹੈ, ਪਰ ਜਿਹੜਾ ਬੁੱਧੀਜੀਵੀ ਵਰਗ ਹੈ, ਜਿਵੇਂ ਆਪਾਂ ਹਿੰਦੁਸਤਾਨ ਦਾ ਹੀ ਲੈ ਲਈਏ ਜਾਂ ਪੰਜਾਬ ਦਾ ਬੁੱਧੀਜੀਵੀ ਵਰਗ ਹੈ, ਉਹ ਵੀ ਤਾਂ ਪੱਛਮੀ ਸੋਚ ਦੇ ਉੱਤੇ ਬਹੁਤ ਜ਼ਿਆਦਾ ਭਾਰੂ ਜਿਹੜਾ ਪ੍ਰਭਾਵਿਤ ਚੱਲ ਰਿਹਾ ਹੈ। ਹਾਂਜੀ, ਤੋ ਦੇਖੋ ਨਾ, ਗੁਰੂ ਗ੍ਰੰਥ ਸਾਹਿਬ ਜਿਹੜਾ ਹੈਗਾ ਆਪਾਂ ਨੂੰ ਇਹ ਵੀ ਕਿ ਉਹਨੂੰ ਨਿਰੰਤਰਤਾ 'ਚ ਲੈਣਾ ਪਏਗਾ। ਜੀ ਜੀ, ਕਿ ਜਿਹੜਾ ਪੂਰਬੀ ਚਿੰਤਨ ਦਾ ਆਧਾਰ ਹੈ ਉਹ ਇੱਕ ਨਿਰੰਤਰ ਵਿਕਾਸ, ਉਹਦੇ 'ਚ ਆਪਾਂ ਵੇਦਾਂ ਨੂੰ ਵੀ ਗਿਣਾਂਗੇ, ਉਹਦੇ 'ਚ ਗੀਤਾ ਨੂੰ ਵੀ ਲਵਾਂਗੇ, ਉਹਦੇ 'ਚ ਬੁੱਧ ਧਰਮ ਦਾ ਬਹੁਤ ਵੱਡਾ ਭੂਮਿਕਾ ਹੈਗੀ, ਉਹ ਜੈਨ ਧਰਮ ਦੀ ਵੀ ਉਹਦੀ ਭੂਮਿਕਾ ਹੈਗੀ। ਜੀ ਜੀ, ਤੋ ਇੱਕ ਸਮੁੱਚਾ ਜਿਹੜਾ ਹੈਗਾ ਜੀ ਉਹਨੂੰ, ਮਤਲਬ ਜਿਹੜਾ ਹੈਗਾ ਜਿਹੜੀ ਭਗਤੀ ਲਹਿਰ ਸੂਫੀ ਲਹਿਰ ਜਿੰਨਾ ਵੀ ਇੱਕ ਨਿਰੰਤਰ ਜਿਹੜਾ ਹਜ਼ਾਰਾਂ ਸਾਲਾਂ ਦਾ ਸਾਡਾ ਜਿਹੜਾ ਚਿੰਤਨ ਹੈ ਉਹਦਾ ਜਿਹੜਾ ਵਿਕਾਸ ਹੋਇਆ, ਤੇ ਉਹਦਾ ਜਿਹੜਾ ਆਪਾਂ ਤੱਤ ਸਾਰ ਜਿਹੜਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਆ ਜਾਂਦਾ ਹੈ, ਤਾਂ ਆਪਾਂ ਉਹਨੂੰ, ਲੇਕਿਨ ਉਸ ਨੂੰ ਆਪਾਂ ਨਿਖੇੜ ਕੇ ਨਹੀਂ ਦੇਖ ਸਕਦੇ ਵੀ ਉਹ ਇੱਕ, ਮਤਲਬ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਤਾਂ ਚਲੋ, ਮਤਲਬ ਜਿਹੜੀ ਆਪਾਂ 1600 ਤੇ ਮਤਲਬ 17ਵੀਂ ਸਦੀ ਦੇ ਵਿੱਚ ਆ ਕੇ ਸਮਝੋ ਹੋ ਗਿਆ 16 ਤੋਂ ਜਦੋਂ ਆਪਾਂ ਦੇਖਦੇ ਹਾਂ, ਤਾਂ ਪਰ ਉਸ ਤੋਂ ਪਹਿਲਾਂ ਹਜ਼ਾਰਾਂ ਸਾਲਾਂ ਪਹਿਲਾਂ ਕੀ ਹੋ ਰਿਹਾ। ਸੋ ਦਰਸ਼ਕੋ, ਤੁਸੀਂ ਡਾਕਟਰ ਸਾਹਿਬ ਦੀ ਗੱਲਬਾਤ ਸੁਣੀ ਹੈ ਅਤੇ ਉਹ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਨੇ ਕਿ ਪੂਰਬੀ ਹਵਾ ਪੱਛਮੀ ਹਵਾ 'ਤੇ ਭਾਰੀ ਪੈ ਰਹੀ ਹੈ ਹੁਣ, ਅਤੇ ਅੱਜ ਹਾਲਾਤ ਉਹੋ ਜਿਹੇ ਹੋ ਚੁੱਕੇ ਨੇ, ਅਤੇ ਇਸ ਮਸਲੇ ਦੇ ਉੱਤੇ ਆਪਾਂ ਗੱਲ ਇਹ ਵੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਵੇਂ ਪੂਰਬੀ ਤਾਕਤਾਂ ਨੇ ਆਰਥਿਕ ਤੌਰ 'ਤੇ ਮਜ਼ਬੂਤ ਵੀ ਹੋ ਰਹੀਆਂ ਨੇ, ਫਿਲੋਸਫੀਕਲ ਤੌਰ 'ਤੇ ਵੀ ਮਜ਼ਬੂਤ ਹੋ ਰਹੀਆਂ ਨੇ, ਅਤੇ ਇਹ ਗੱਲ ਹੁਣ ਲੋਕਾਂ ਨੂੰ ਮੰਨਣੀ ਪੈ ਰਹੀ ਹੈ। ਹੁਣ ਵੇਲਾ ਇੱਕ ਬ੍ਰੇਕ ਦਾ ਹੋ ਰਿਹਾ, ਲੈਂਦੇ ਹਾਂ ਇੱਕ ਬ੍ਰੇਕ। ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਡਾਕਟਰ ਸਾਹਿਬ, ਜਿਹੜੀ ਪੂਰਬੀ ਹਵਾ ਪੱਛਮੀ ਹਵਾ 'ਤੇ ਭਾਰੂ ਹੋ ਰਹੀ ਹੈ, ਅਤੇ ਜੇਕਰ ਉਹਨੂੰ ਅੱਜ ਦੇ ਸੰਦਰਭ ਵਿੱਚ ਦੇਖੀਏ ਤਾਂ ਉਹ ਕਿਹੜੇ ਕਿਹੜੇ ਆਪਾਂ ਨੂੰ ਉਦਾਹਰਨਾਂ ਮਿਲਦੀਆਂ ਨੇ ਜਿੱਥੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਸੱਚਮੁੱਚ ਹੀ ਪੂਰਬ ਮਜ਼ਬੂਤ ਹੋ ਰਿਹਾ ਹੈ? ਆਪਾਂ ਇੱਕ ਦੇਖਦੇ ਹਾਂ ਕਿ ਟੈਕਨੋਲੋਜੀ ਹੈ, ਇੱਕ ਆਰਥਿਕਤਾ ਹੈਗੀ, ਹੁਣ ਉਹ ਇੱਕ ਸੂਚਕ ਜਿਹੜੇ ਸਾਡੇ ਕੋਲ ਅੰਕੜੇ ਆ ਜਾਂਦੇ ਨੇ। ਜੀ ਜੀ, ਤੋ ਅੰਕੜੇ ਹੀ ਦੱਸ ਦਿੰਦੇ ਨੇ ਕਿ ਅੱਜ ਦੇਖੋ ਨਾ ਹੁਣ ਜਿਹੜੀ ਵੀ ਕਿਹੜੇ ਦੇਸ਼ ਉੱਪਰ ਨੇ ਹੁਣ। ਜੀ, ਤਾਂ ਹੁਣ ਤੁਸੀਂ, ਪਹਿਲੀ ਤਾਂ ਗੱਲ ਹੈ ਕਿ ਜਿਹੜਾ ਆਪਾਂ ਨੂੰ ਇਹ ਫਰਕ ਸਮਝਣਾ ਚਾਹੀਦਾ ਕਿ GDP ਇੱਕ ਸਾਡੇ ਕੋਲ ਪੈਮਾਨਾ ਹੈਗਾ, ਸੂਚਕ ਜਿਹੜਾ ਹੈਗਾ GDP, ਜਿਹਦਾ ਮਤਲਬ ਗਰੋਸ ਡੋਮੈਸਟਿਕ ਪ੍ਰੋਡਕਟ ਜਾਂ ਮਤਲਬ ਕੁੱਲ ਘਰੇਲੂ ਉਤਪਾਦਨ ਹੈ, ਇੱਕ ਇਹ ਹੈ। ਲੇਕਿਨ ਇਹ ਵੀ ਇੱਕ ਜਿਹੜਾ ਗਲਤ ਅੰਕੜਾ ਹੈਗਾ, ਇਹ ਤੁਹਾਨੂੰ ਪੂਰੀ ਸੱਚਾਈ ਨਹੀਂ ਦੱਸਦਾ। ਇੱਕ ਅੰਕੜਾ ਹੁਣ ਜਿਹੜਾ ਅਸੀਂ ਦੇਖਿਆ ਕਿ ਇਹ ਗਲਤ, ਇਹਦਾ ਜਦੋਂ ਤੁਲਨਾ ਕਰਨੀ ਹੈ ਤਾਂ ਉਹ ਗਲਤ ਤੁਲਨਾ ਕਰਦਾ GDP ਜਿਹੜੀ, ਕਿਉਂਕਿ ਜਿਹੜੀ ਪੈਸੇ ਦੀ ਜਿਹੜੀ ਵੈਲਿਊ ਹੈ ਉਸ ਐਕਸਚੇਂਜ ਰੇਟ ਨਹੀਂ ਨਿਰਧਾਰਿਤ ਕਰਦਾ। ਅਸਲ ਦੇ ਵਿੱਚ ਇੱਕ ਡਾਲਰ ਜਿਹੜਾ ਹੈਗਾ ਜਦੋਂ ਆਪਾਂ ਦੇਖਦੇ ਹਾਂ ਅਮਰੀਕੀ ਡਾਲਰ, ਉਹ 83 ਰੁਪਏ ਤੋਂ ਜ਼ਿਆਦਾ ਹੁਣ, ਲੇਕਿਨ ਜੇ ਆਪਾਂ ਇਹ ਮਤਲਬ ਜਾਂ ਕੈਨੇਡੀਅਨ ਡਾਲਰ 60 ਰੁਪਏ ਤੋਂ ਜ਼ਿਆਦਾ ਜਾਂ ਪਾਊਂਡ 100 ਰੁਪਏ ਤੋਂ ਜ਼ਿਆਦਾ ਹੈ, ਪਰ ਸਵਾਲ ਇਹ ਹੈਗਾ ਕਿ ਜਦੋਂ ਤੁਸੀਂ ਉਸ ਡਾਲਰ ਦੀ ਜਦੋਂ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਜਾਂ UK ਦੇ ਵਿੱਚ ਪਾਊਂਡ ਦੀ ਉਹਦੀ ਖਰੀਦ ਸ਼ਕਤੀ ਕੀ ਹੈ,
ਹੁਣ ਆਪਾਂ ਇੱਥੇ ਤਾਂ ਤੁਸੀਂ ਕਹੋਗੇ ਇਹਦੇ 'ਚ ਕੀ ਫਰਕ ਪੈਂਦਾ, ਇਹ ਬਹੁਤ ਵੱਡਾ ਫਰਕ ਪੈਂਦਾ ਕਿ ਅਸੀਂ ਉਸ ਸਾਡੇ ਬੱਚੇ ਹੁਣ ਇਹਦਾ ਜੋ ਵੀ ਇੱਥੇ ਉਹਨਾਂ ਨੂੰ ਦੱਸਦਾ ਜਾਂ ਉਹ ਤੂੰ ਤਾਂ ਜਾਂਦੇ $5,000 ਤੈਨੂੰ ਉੱਥੇ ਮਿਲਣੇ ਸ਼ੁਰੂ ਹੋ ਜਾਣੇ ਆ ਕੈਨੇਡਾ 'ਚ, ਹੁਣ $60 ਦਾ ਡਾਲਰ ਹੈ, ਹੁਣ $60 ਉਹ ਕਹਿੰਦਾ ਤੈਨੂੰ ਤਾਂ 3 ਲੱਖ ਤੈਨੂੰ ਮਿਲਣਾ ਸ਼ੁਰੂ ਹੋ ਜਾਣਾ। ਹੁਣ ਹੁਣ ਜਦੋਂ ਅਸੀਂ 3 ਲੱਖ ਦੀ ਗੱਲ ਕਰਦੇ ਹਾਂ ਤਾਂ ਉਹ ਬੱਚਾ ਜਿਹੜਾ ਹੈਗਾ ਉਹ ਭਾਰਤ ਦੇ ਵਿੱਚ ਸੋਚਦਾ ਵੀ 3 ਲੱਖ ਰੁਪਏ ਇੱਥੇ ਤਾਂ ਉਹਦੀ ਬੜੀ ਵੈਲਿਊ ਹੈ, 3 ਲੱਖ ਰੁਪਏ ਮਹੀਨਾ ਕਿਸੇ ਨੂੰ ਮਿਲੇ, ਲੇਕਿਨ $5,000 ਕੈਨੇਡਾ 'ਚ ਤਾਂ ਬੰਦਾ ਹੀ ਕੁਛ ਨਹੀਂ ਜੀ, ਉਹਦੇ ਨਾਲ ਉਹ 2-2.5 ਹਜ਼ਾਰ ਤਾਂ ਇੱਕ ਬੰਦੇ ਨੂੰ ਉੱਥੇ ਕਮਰੇ ਦਾ ਕਿਰਾਇਆ ਹੀ ਹੈਗਾ ਜੀ ਜੀ, ਜੇ ਕੋਈ ਉਹਨੇ ਕਾਰ ਰੱਖਣੀ ਉਹਦੀ ਕਿਸ਼ਤ ਉੱਥੇ, ਜੇ ਕੋਈ ਵੀ ਮੋਬਾਈਲ ਫੋਨ ਲੈਣਾ ਉਹਦੀ ਇੰਨੀ ਵੱਡੀ ਕਿਸ਼ਤ ਆਉਂਦੀ, 5,000 ਤਾਂ ਬਦਲ ਉਹਦੀ ਕੋਈ ਪਰਚੇਸਿੰਗ ਪਾਵਰ ਹੀ ਨਹੀਂ ਜੀ। ਇਸ ਕਰਕੇ ਆਪਾਂ ਕਿ ਡਾਲਰ ਆਪਾਂ ਕਹਿੰਦੇ ਹਾਂ ਜੀ ਅਮਰੀਕੀ ਡਾਲਰ ਜਿਹੜਾ 83 ਰੁਪਏ ਦਾ ਜੀ ਜੀ, ਅੱਜ ਵੀ ਜੇ $1 ਹੈ ਫਰਜ਼ ਕਰੋ ਤੁਹਾਡੇ, ਚਲੋ ਲਓ ₹100 ਲਾ ਲਓ ਤਾਂ ਨੇੜੇ ਤੇੜੇ ਹੋ ਗਿਆ ਨਾ 100 ਦਾ ਜੀ ਜੀ, ਤੁਹਾਡੇ ਕੋਲ ₹100 ਹੈਗਾ ਤਾਂ ₹100 ਦੀ ਅੱਜ ਇੱਥੇ ਕੋਈ ਪਰਚੇਸਿੰਗ ਪਾਵਰ ਹੈ, ਤੁਸੀਂ ₹100 ਦੇ ਨਾਲ ਚਾਹ ਪਾਣੀ ਤੁਹਾਨੂੰ ਅੱਛਾ ਇੱਕ ਬੰਦੇ ਦਾ ਖਾਣਾ ਵੀ ਮਿਲ ਜਾਏਗਾ, ਈਵਨ ਜੇ ਤੁਸੀਂ ਮੈਕਡੋਨਲ ਜਾਂ ਦੂਜੇ ਜਾਓ ਉੱਥੇ ਉਹਨਾਂ ਨੇ ਵੀ ਡੀਲਾਂ ਲਿਖਿਆ ₹100 ਤੁਹਾਨੂੰ ਆਹ ਦੇਵਾਂਗੇ ਆਹ ਦੇਵਾਂਗੇ ਆਹ ਦੇਵਾਂਗੇ, ਤਾਂ ਮਤਲਬ ਕਹਿਣ ਦਾ ਮਤਲਬ $1 ਹੁਣ ਤੁਸੀਂ ਅਮਰੀਕਾ ਜਾ ਕੇ ਦੇਖੋ, ਅਮਰੀਕਾ ਜਾ ਕੇ ਜੇ ਬਰਗਰ ਵੀ ਲੈਣਾ ਨਾ ਇੱਕ ਤਾਂ ਅੱਜ ਮੈਕਡੋਨਲ ਤੋਂ ਚੰਗਾ ਬਰਗਰ $10 ਲੱਗ ਜਾਂਦੇ ਆ, ਜੇ ਤੁਸੀਂ ਇੱਕ ਕੱਪ ਅੱਛਾ ਸਟਾਰਬਕਸ ਜਾ ਕੇ ਚੰਗੀ ਤਾਂ ਕੌਫੀ ਪੀਣੀ ਹੈ ਤੇ ਇੱਕ ਕੌਫੀ ਦਾ ਕੱਪ $10 ਦਾ ਆਉਂਦਾ ਜੀ ਜੀ, ਤਾਂ ਇਹਦਾ ਉਹਦੀ $1 ਤੁਹਾਡੇ ਜੇ ਇੱਥੇ ਦਾ ₹100 ਤੁਹਾਡੇ ਕੋਲ ਉਹਦੇ ਨਾਲ ਕਈ ਕੁਛ ਖਰੀਦਿਆ ਜਾ ਸਕਦਾ, ਪਰ ਅਮਰੀਕਾ ਤਾਂ $1 ਨਾਲ ਕੁਛ ਵੀ ਨਹੀਂ ਖਰੀਦ ਸਕਦੇ, ਉਹਦੀ ਤੁਲਨਾਤਮਕ ਖਰੀਦ ਸ਼ਕਤੀ ਉੱਥੇ ਕੁਛ ਵੀ ਨਹੀਂ ਹੈ, ਤਾਂ ਇਸ ਕਰਕੇ ਜਿਹੜਾ ਤੁਲਨਾ ਅਸੀਂ ਕਰਨੀ ਹੈ ਤਾਂ ਜਿਹੜੀ GDP ਹੈ ਉਹ ਇਹ ਤੁਲਨਾ ਕਰਦੀ ਹੈ ਕਿ ਉਹ ਜਿਹੜੀ ਹੈ ਵੀ ਉਹ ਐਕਸਚੇਂਜ ਜਿਹੜੀ ਰੇਟ ਹੁੰਦਾ ਉਹਦੇ ਮੁਤਾਬਕ ਆਉਂਦੇ ਵੀ ਇਸ ਕੰਟਰੀ ਦਾ ਇੰਨਾ ਪੈਸਾ ਇਹਦੇ ਕੋਲ ਇੰਨਾ ਪੈਸਾ, ਲੇਕਿਨ ਉਸ ਪੈਸੇ ਦੀ ਵੈਲਿਊ ਉੱਥੇ ਕੀ ਹੈ ਇਹ ਨਹੀਂ ਦੱਸਦੀ ਤੁਹਾਨੂੰ, ਉਹਦੀ ਖਰੀਦ ਸ਼ਕਤੀ ਕੀ ਹੈ, ਤਾਂ ਇਸ ਕਰਕੇ ਜਿਹੜੀ ਹੈ ਆਪਾਂ ਇਹ ਪਹਿਲਾਂ ਤਾਂ ਇਹ ਗਲਤ ਫਹਿਮੀ ਦੂਰ ਕਰੀਏ ਕਿ ਜਿਹੜਾ ਤੁਲਨਾਤਮਕ GDP ਨਾਲ ਨਹੀਂ ਹੋ ਸਕਦੀ PPP ਨਾਲ ਹੋ ਸਕਦੀ ਹੈ, ਪਰਚੇਸਿੰਗ ਪਾਵਰ ਪੈਰਿਟੀ, ਉਹਦਾ ਮਤਲਬ ਤੁਲਨਾਤਮਕ ਖਰੀਦ ਸ਼ਕਤੀ ਉਸ ਪੈਸੇ ਦੀ। ਅੱਛਾ ਉਹਦੇ ਤੇ ਜਦੋਂ ਅਸੀਂ ਦੇਖਦੇ ਹਾਂ ਅੱਜ ਕਿ ਪੂਰਬ ਕਿਸ ਤਰ੍ਹਾਂ ਅੱਗੇ ਹੈ ਤਾਂ ਉਹਦੇ ਵਿੱਚ ਜਿਹੜਾ ਜਦੋਂ ਅਸੀਂ PPE ਨੂੰ ਆਧਾਰ ਬਣਾਉਂਦੇ ਹਾਂ PPE ਨੂੰ ਤਾਂ ਚੀਨ ਅਮਰੀਕਾ ਨਾਲ ਬਹੁਤ ਅੱਗੇ ਹੈ, ਫਿਰ ਅਮਰੀਕਾ ਆਉਂਦਾ ਫਿਰ ਇੰਡੀਆ ਆਉਂਦਾ No. 3 ਤੇ No. 4 ਤੇ ਰੂਸ ਆਉਂਦਾ ਹੁਣ। ਅੱਛਾ ਤੇ ਤੁਸੀਂ ਦੇਖੋ ਜਿਹੜੇ 4 ਪਹਿਲੇ ਨੇ ਜਿਹੜੇ ਦੁਨੀਆਂ 'ਚ ਜਦੋਂ ਅਸੀਂ ਅਸਲੀ ਜਿਹੜਾ ਜਿੱਥੋਂ PPP ਜਦੋਂ ਆਧਾਰ ਮੰਦ ਤੁਲਨਾ ਕਰਦੇ ਹਾਂ ਦੇਸ਼ਾਂ ਦੀ ਤੇ 4 ਜੋ 3 ਪੂਰਬ ਦੇ ਦੇਸ਼ ਹੈ ਜੀ, ਮਤਲਬ ਜਿਹੜਾ ਚਾਈਨਾ ਇੰਡੀਆ ਤੇ ਰਸ਼ੀਆ ਜਿਹੜਾ ਜੀ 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 ਹੈ, ਤਾਂ ਰਸ਼ੀਆ ਤੁਸੀਂ ਕਹੋ ਰਸ਼ੀਆ ਜੇ ਉਹਦਾ ਭੂਗੋਲਿਕ ਤੌਰ ਤੇ ਦੇਖੋ ਤੇ ਰਸ਼ੀਆ ਦਾ ਬਹੁਤ ਛੋਟਾ ਜਿਹਾ ਹਿੱਸਾ ਯੂਰਾਲ ਜਿਹੜਾ ਉੱਧਰ ਯੂਰਪ ਦੇ ਵਿੱਚ ਹੈ, ਪਰ ਜਿਹੜਾ ਰਸ਼ੀਆ ਦਾ ਮੁੱਖ ਵੱਡਾ ਏਰੀਆ ਜਿਹੜਾ ਉਹ ਏਸ਼ੀਆ 'ਚ ਆ ਜਾਂਦਾ, ਨਾਲੇ ਇੱਕ ਤਾਂ ਇਹ ਹੈ ਕਿ ਭੂਗੋਲਿਕ ਤੌਰ ਤੇ ਜਿਹੜਾ ਹੈਗਾ ਉਹ ਰਸ਼ੀਆ ਦਾ ਖੇਤਰਫਲ 'ਚੋਂ ਬਹੁਤ ਵੱਡਾ ਜਿਹੜਾ ਖੇਤਰਫਲ ਦਾ ਉਹਨਾਂ ਦਾ ਜਿਹੜਾ ਰਕਬਾ ਉਹ ਏਸ਼ੀਆ 'ਚ ਆਉਂਦਾ ਹੈ। ਦੂਸਰੀ ਚੀਜ਼ ਹੈ ਕਿ ਸੋਚ ਜਿਹੜੀ ਹੈ, ਚਾਹੇ ਤੁਸੀਂ ਲਿਓ ਟਾਲਸਟਾਏ ਜਿਹਨੇ ਰਸ਼ੀਅਨ ਜਿਹੜੇ ਥਿੰਕਰ ਨੇ ਉਹਨਾਂ ਦੀ ਬਾਕੀ ਪੱਛਮ ਨਾਲੋਂ ਵੱਖਰੀ ਸੋਚ ਹੈ, ਉਹ ਬਹੁਤ ਸਾਡੇ ਤੁਸੀਂ ਹੁਣ ਟਾਲਸਟਾਏ ਇੰਨਾ ਮਸ਼ਹੂਰ ਲੇਖਕ ਹੈ ਤਾਂ ਉਹਦੀਆਂ ਤੁਸੀਂ ਕਹਾਣੀਆਂ ਪੜ੍ਹ ਲਓ ਜਾਂ ਉਹਦੀ ਲਿਖਤਾਂ, ਤੁਹਾਨੂੰ ਲੱਗੇਗਾ ਬਿਲਕੁਲ ਪੂਰਬੀ ਚਿੰਤਨ ਹੈ ਉਹਦਾ ਜੀ, ਹੈ ਤਾਂ ਮਤਲਬ ਰਸ਼ੀਆ ਇੱਕ ਆਪਣੇ ਆਪ ਨੂੰ ਹਮੇਸ਼ਾ ਪੂਰਬ ਦੇ ਨਾਲ ਜੋੜ ਕੇ ਦੇਖਦਾ ਰਿਹਾ, ਤਾਂ ਇਸ ਕਰਕੇ ਮੈਂ ਕਹਿੰਦਾ ਕਿ ਜਦੋਂ ਆਪਾਂ ਦੇਖਦੇ ਹਾਂ ਤਾਂ ਉਹ ਜਿਹੜੇ ਜੇ ਆਪਾਂ PPV ਦੇਖਦੇ ਹਾਂ ਤਾਂ ਜਿਹੜਾ ਮਤਲਬ ਔਰ ਇਹ ਵੀ ਬਦਲ ਜਾਣਾ ਕਿ ਜਿਹੜਾ ਅਮਰੀਕਾ 'ਚੋਂ ਦੂਜਾ ਨੰਬਰ ਵੀ ਖੁਸ਼ ਜਾਣਾ ਉਹ ਵੀ
ਉਹ ਤਾਂ ਹੁਣ ਉਹ ਮੰਨਦੇ ਨੇ ਸਾਰੇ ਕਿ ਦੂਜੇ ਨੰਬਰ ਤੇ ਵੀ ਇੰਡੀਆ ਨੇ ਆ ਜਾਣਾ, ਭਾਰਤ ਨੇ ਆ ਜਾਣਾ, ਅਮਰੀਕਾ ਨੰਬਰ 3 ਆ ਜਾਣਾ ਐਸੇ ਸਦੀ ਚ। ਤੋ ਕਹਿਣ ਦਾ ਮਤਲਬ ਹੈ ਕਿ ਇਹਦੇ ਚ ਜਦੋਂ ਆਪਾਂ ਆਰਥਿਕ ਖੇਤਰ ਚ ਵੀ ਦੇਖਦੇ ਹਾਂ ਹੁਣ ਤੋ ਬਹੁਤ ਅੱਗੇ ਹੈ, ਜਿਹੜਾ ਜੇ 4 ਚੋਂ 3 ਜਿਹੜੇ ਪੂਰਬ ਦੇ ਦੇਸ਼ ਨੇ ਹੈ, ਤੇ ਫੇਰ ਜੇ ਆਪਾਂ ਵਿਸ਼ਵ ਵਪਾਰ ਦੇਖਦੇ ਹਾਂ ਖੇਤਰ ਕਿਸੇ ਤਰ੍ਹਾਂ ਵੀ, ਜੇ ਚਲੋ ਆਪਾਂ ਇਹ ਦੇਖਦੇ ਹਾਂ ਕਿ ਜੇ ਆਪਾਂ ਦੇਖਦੇ ਹਾਂ ਕਿ 2 ਵੱਡੇ ਜੇ ਇਸ ਵੇਲੇ ਦੇਸ਼ਾਂ ਦੇ ਸਮੂਹ ਨੇ, ਇੱਕ ਬ੍ਰਿਕਸ ਹੈਗਾ, ਇੱਕ G7 ਹੈ। G7 ਪੱਛਮੀ ਦੇਸ਼ਾਂ ਦਾ, ਬ੍ਰਿਕਸ ਜਿਹੜਾ ਉਹ ਪੂਰਬੀ ਦੇਸ਼ਾਂ ਦਾ। ਹੁਣ ਹਰ ਰੋਜ਼ ਜਿਹੜਾ ਬ੍ਰਿਕਸ ਉੱਪਰ ਜਾਈ ਜਾ ਰਿਹਾ, G7 ਦਾ ਰਸੂਖ ਜਿਹੜਾ ਹਰ ਸਾਡੇ ਕੋਲ ਆਪਾਂ ਲੈ ਸਕਦੇ ਹਾਂ ਵੀ ਉਹਦੇ ਕੋਲ ਕਿੰਨਾ ਖੇਤਰਫਲ, ਉਹਨਾਂ ਜਿਹੜੇ ਦੇਸ਼ ਉਹਦੇ ਸ਼ਾਮਿਲ ਹੈ ਉਹਨਾਂ ਦਾ ਕਿੰਨਾ ਖੇਤਰਫਲ ਬਣਦਾ, ਕਿੰਨਾ ਏਰੀਆ ਜ਼ਮੀਨ ਤੇ, ਉਹ ਵੀ ਉਹਨਾਂ ਬ੍ਰਿਕਸ ਦਾ ਬਹੁਤ ਜ਼ਿਆਦਾ ਹੈਗਾ। ਅੱਛਾ, ਫਿਰ ਆਪਾਂ ਦੇਖਦੇ ਕੁੱਲ ਆਰਥਿਕਤਾ, ਵਰਲਡ ਆਰਥਿਕ ਚ ਉਹਨਾਂ ਕਿੰਨਾ ਹਿੱਸਾ ਹੈਗਾ, ਤਾਂ ਉਹ ਜਿਹੜਾ ਹੈਗਾ ਉਹਨਾਂ ਦਾ ਹੁਣ G7 ਨਾਲੋਂ ਜ਼ਿਆਦਾ, ਬਹੁਤ ਜ਼ਿਆਦਾ ਬ੍ਰਿਕਸ ਦਾ ਹੈਗਾ। ਜੇ ਵਿਸ਼ਵ ਵਪਾਰ ਚੋਂ ਹਿੱਸਾ ਦੇਖਦੇ ਹੋ ਉਹ ਵੀ ਉਹਨਾਂ ਦਾ ਜ਼ਿਆਦਾ ਹੈ, ਔਰ ਨਾ ਸਿਰਫ ਜ਼ਿਆਦਾ ਬਲਕਿ ਇਹ ਫਰਕ ਵਧੇ ਜਾ ਰਿਹਾ, ਕਿਉਂਕਿ ਲਾਈਨਾਂ ਲੱਗੀਆਂ ਹੋਈਆਂ ਬ੍ਰਿਕਸ ਦੇ ਵਿੱਚ, ਜਿਹੜੇ ਆ ਦੇਸ਼ ਜਿਹੜੇ ਨੇ ਉਹ ਆਉਣਾ ਚਾਹੁੰਦੇ ਨੇ ਹੈ। ਤੋ ਜਿਹੜੇ ਹੁਣ ਸਾਊਥ ਕੋਰੀਆ ਵੀ ਨਾ, ਜਿਹੜਾ ਅਮਰੀਕਾ ਦਾ ਆ, ਉਹ ਵੀ ਕਹਿੰਦਾ ਸਾਨੂੰ ਬ੍ਰਿਕਸ ਦਾ ਮੈਂਬਰ ਬਣਾਓ, ਉਹਦਾ ਇਜਿਪਟ ਜਿਹੜਾ ਉਹ ਬਣ ਗਿਆ, ਕੋਈ ਹੋਰ ਅਰਬ ਦੇਸ਼ ਜਿਹੜੇ ਨੇ ਜਿਹੜੇ ਅਮਰੀਕਾ ਦੇ ਬੜੇ ਨੇੜੇ ਸਮਝੇ ਜਾਂਦੇ ਸਾਊਦੀ ਅਰਬ, ਉਹ ਸਾਰੇ ਲਾਈਨ ਚ ਲੱਗੇ ਹੋ ਕੇ ਸਾਨੂੰ ਵੀ ਬ੍ਰਿਕਸ ਸ਼ਾਮਿਲ ਕਰੋ। ਠੀਕ ਹੈ, G7 ਤਾਂ ਕਿਸੇ ਨੇ ਨੀ ਸ਼ਾਮਿਲ ਹੋਣਾ, ਤੋ ਬ੍ਰਿਕਸ ਨੇ ਤਾਂ ਫੈਲੀ ਜਾਣਾ, ਵਧੀ ਜਾਣਾ, ਹੋਰ ਵਧੀ ਜਾਣਾ। ਤੋ ਕਹਿਣ ਦਾ ਮਤਲਬ ਕਿ ਜਿਹੜਾ ਤੁਲਨਾਤਮਕ ਤੌਰ ਤੇ ਪਹਿਲਾਂ ਹੀ ਅੱਗੇ ਲੰਘ ਚੁੱਕਾ ਹੈ ਬ੍ਰਿਕਸ ਜਿਹੜਾ ਹੈਗਾ, ਆਪਾਂ ਜੇ ਪੂਰਬ ਦਾ ਜੇ ਪ੍ਰਤੀਨਿਧ ਮੰਨੀਏ ਤੇ G7 ਨੂੰ ਪੱਛਮ ਦਾ ਮੰਨੀਏ, ਤੋ ਬ੍ਰਿਕਸ ਬਹੁਤ ਤਕੜਾ ਉਹਦੇ ਨਾਲ ਹੋ ਚੁੱਕਾ, ਲੇਕਿਨ ਉਸ ਤੋਂ ਜ਼ਿਆਦਾ ਵੀ ਉਹ ਮਤਲਬ ਲਗਾਤਾਰ ਹੋਰ ਤਕੜਾ ਹੋ ਜਾਏ, ਹੋਰ ਦੇਸ਼ ਜਿਹੜੇ ਨੇ ਉਹ ਇਹਦੇ ਸ਼ਾਮਿਲ ਹੋਏ ਜਾ ਰਹੇ ਨੇ। ਤੋ ਇਹ ਮਤਲਬ ਜਿਹੜਾ ਕੋਈ ਸ਼ੱਕ ਵਾਲੀ ਗੁੰਜਾਇਸ਼ ਨੀ, ਹੁਣ ਅਸੀਂ ਇਹ ਸਾਡੀ ਭਾਵਨਾ ਨੀ ਹੈਗੀ, ਇਹ ਅੰਕੜੇ ਨੇ ਸਾਡੇ ਕੋਲ, ਜੇ ਉਹ ਉਹਨੂੰ ਜੋ ਸਪੋਰਟ ਕਰ ਰਹੇ ਨੇ, ਜਦੋਂ ਅਸੀਂ ਦੋਨਾਂ ਦੀ ਤੁਲਨਾ ਕਰਦੇ ਹਾਂ ਤਾਂ ਸਾਨੂੰ ਮੰਨਣਾ ਪੈਂਦਾ ਵੀ ਬ੍ਰਿਕਸ ਜਿਹੜਾ ਇਸ ਵੇਲੇ ਜ਼ਿਆਦਾ ਜਿਹੜਾ ਉਹ ਹਰ ਪਾਸਿਓਂ ਜਿਹੜਾ ਹੈਗਾ ਅੱਗੇ ਹੈ G7 ਨਾਲੋਂ। ਡਾਕਟਰ ਸਾਹਿਬ ਮੈਨੂੰ ਇੱਕ ਇਹ ਵੀ ਗੱਲ ਦੱਸੋ ਕਿ ਜਿਵੇਂ ਭਾਰਤ ਦੀ ਗੱਲ ਚੱਲਦੀ ਹੈ ਹੁਣ, ਉਹ ਜਿਹੜੇ ਪੂਰਬੀ ਦੇਸ਼ਾਂ ਦੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ ਅੰਤਰਰਾਸ਼ਟਰੀ ਲੈਵਲ ਦੀਆਂ, ਉਹਦੇ ਵਿੱਚ ਭਾਰਤ ਦੀ ਜਿਹੜੀ ਭੂਮਿਕਾ ਬਹੁਤ ਅਹਿਮ ਰਹਿੰਦੀ ਹੈ, ਅਤੇ ਉਹਦੇ ਪਿੱਛੇ ਇਹ ਵੀ ਕਾਰਨ ਹੋ ਸਕਦਾ ਕਿ ਜਿਹੜੀ ਇੱਥੇ ਦੀ ਲੀਡਰਸ਼ਿਪ ਹੈ ਉਹ ਮਜ਼ਬੂਤ ਹੋ ਰਹੀ ਹੈ, ਉਸ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਹੋ ਰਹੀ ਹੈ, ਅਤੇ ਫੋਰਨ ਰਿਲੇਸ਼ਨਸ਼ਿਪ ਦੇ ਉੱਤੇ ਵੀ ਕਾਫੀ ਜ਼ਿਆਦਾ ਇੰਡੀਆ ਹੁਣ ਹਾਵੀ ਹੋ ਰਿਹਾ ਹੈ, ਇਹਦਾ ਵੀ ਇੱਕ ਕਾਰਨ ਹੋ ਸਕਦਾ। ਹਾਂਜੀ ਬਿਲਕੁਲ, ਦੇਖੋ ਨਾ ਹਿੰਦੁਸਤਾਨ ਦੀ ਜਿਹੜੀ, ਕਿਉਂਕਿ ਹਿੰਦੁਸਤਾਨ ਭੂਗੋਲਿਕ ਤੌਰ 'ਤੇ ਈਸਟ ਪੂਰਬ ਦਾ ਹਿੱਸਾ ਹੈਗਾ, ਚਿੰਤਨ ਦੇ ਤੌਰ 'ਤੇ ਆਪਾਂ ਪਹਿਲਾਂ ਹੀ ਕਿਹਾ ਕਿ ਪੂਰਬੀ ਚਿੰਤਨ ਦਾ ਤਾਂ ਜਿੱਦਾਂ ਜਨਮ ਭੂਮੀ ਹੈ, ਇੱਥੋਂ ਹੀ ਵਿਕਸਿਤ ਹੋਇਆ ਪੂਰਬੀ ਚਿੰਤਨ। ਹਾਂਜੀ ਹਾਂਜੀ, ਜਦੋਂ ਪੂਰਬ ਦਾ ਉਭਾਰ ਹੋਏਗਾ ਤਾਂ ਜ਼ਾਹਰ ਹੈ ਕਿ ਇਸ ਖਿੱਤੇ ਦਾ ਉਭਾਰ ਤਾਂ ਨਿਸ਼ਚਿਤ ਹੈ। ਜੀ ਜੀ, ਇਹਦੇ ਤਾਂ ਕੋਈ ਮਤਲਬ ਦੋ ਰਾਏ ਹੋ ਨਹੀਂ ਸਕਦੀਆਂ ਕਿ ਮਤਲਬ ਤੁਸੀਂ ਉਹਦੇ ਦੇਖ ਲਓ ਕਿ ਹੁਣ ਜਿਹੜੇ ਜਿਸ ਰਫਤਾਰ ਨਾਲ ਸਾਡੀ ਆਰਥਿਕਤਾ ਵੱਧ ਰਹੀ ਹੈ ਇਸ ਵੇਲੇ, ਪਿਛਲੇ ਕੁਛ ਸਾਲਾਂ 'ਚ ਭਾਰਤ ਜਿਹੜਾ ਸਭ ਤੋਂ ਤੇਜ਼ੀ ਨਾਲ ਜਿੰਨੇ ਵੱਡੇ ਦੇਸ਼ਾਂ 'ਚੋਂ ਸਭ ਤੋਂ ਤੇਜ਼ੀ ਨਾਲ ਆਰਥਿਕਤਾ ਭਾਰਤ ਦੀ ਵੱਧ ਰਹੀ ਹੈ। ਜੀ ਜੀ ਜੀ, ਤਾਂ ਉਹ ਸਿਰਫ ਸਾਡਾ ਜਿਹੜਾ ਸਾਨੂੰ ਜਿਹੜਾ ਸਾਡਾ ਕੰਸਰਨ ਜਾਂ ਸਾਡਾ ਸਰੋਕਾਰ ਜਾਂ ਸਾਡੀ ਚਿੰਤਾ ਇਹ ਨਹੀਂ ਹੈ ਕਿ ਭਾਰਤ ਨੇ ਤਰੱਕੀ ਨਹੀਂ ਕਰਨੀ, ਪੈਸਾ ਤਾਂ ਇੱਥੇ ਹੋਣਾ ਹੀ ਹੋਣਾ, ਇਹ ਤਾਂ ਮਤਲਬ ਸਰਮਾਇਆ ਤਾਂ ਵਧਣਾ ਹੀ ਵਧਣਾ। ਭਾਰਤੀ ਲੋਕਾਂ ਲਈ ਸਾਡੀ ਚਿੰਤਾ ਤਾਂ ਇਹ ਹੈ ਕਿ ਇਹ ਜਿਹੜਾ ਸਰਮਾਇਆ ਇਹਦਾ ਲਾਭ ਜਿਹੜਾ ਹੈਗਾ ਸਾਡੀ ਬਹੁ ਗਿਣਤੀ ਨੂੰ ਪਹੁੰਚੇ, ਔਰ ਇਹਦੇ ਨਾਲ ਇਹ ਨਾ ਹੋ ਜਾਏ ਕਿ ਥੋੜੇ ਲੋਕਾਂ ਕੋਲ
ਉਹ ਆਪਣਾ ਕਬਜ਼ਾ ਕਰ ਲੈਣ ਇਹਦੇ ਤੇ, ਤੇ ਉਲਟਾ ਸਗੋਂ ਅਮੀਰ ਗਰੀਬ ਚ ਪਾੜਾ ਵਧਾ ਦੇਵੇ, ਉਹ ਸਾਡਾ ਚਿੰਤਾ ਦਾ ਕਾਰਨ ਹੈ ਸਾਡਾ। ਲੇਕਿਨ ਇਹ ਕੋਈ ਚਿੰਤਾ ਦਾ ਕਾਰਨ ਨਹੀਂ ਕਿ ਭਾਰਤ ਦੀ ਤਰੱਕੀ ਹੋਣੀ ਹੈ, ਇਹ ਤਾਂ ਨਿਸ਼ਚਿਤ ਹੈ। ਔਰ ਇਹ ਵੀ ਨਿਸ਼ਚਿਤ ਹੈ ਕਿ ਤੁਲਨਾਤਮਕ ਤੌਰ ਤੇ ਪੱਛਮੀ ਦੇਸ਼ਾਂ ਦਾ ਜਿਹੜਾ ਨਿਗਾਰ ਹੋਣਾ ਉਹ ਤਾਂ ਹੋਣਾ ਹੀ ਹੋਣਾ। ਡਾਕਟਰ ਸਾਹਿਬ, ਇਹ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਅਕਸਰ ਹੀ ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਆ ਕਿ ਭਾਰਤ ਵਿਸ਼ਵ ਗੁਰੂ ਬਣਨ ਜਾ ਰਿਹਾ, ਤੇ ਅਸੀਂ ਉਸ ਸੁਪਨੇ ਨੂੰ ਪੂਰਾ ਹੁੰਦਾ ਦੇਖ ਰਹੇ ਹਾਂ ਇਸ ਟਾਈਮ। ਦੇਖੋ ਗੱਲ ਹੈ ਨਾ ਕਿ ਠੀਕ ਹੈ ਕਿ ਤੁਹਾਡੇ ਜਿਹੜਾ ਮੋਦੀ ਸਾਹਿਬ ਜਾਂ ਕਿਸੇ ਨਾਲ ਉਹਨਾਂ ਦੀ ਸੋਚ ਨਾਲ ਤੁਹਾਡੇ ਕੋਈ ਮਤਲਬ ਵਖਰੇਵਾਂ ਹੋ ਸਕਦਾ, ਉਹਨਾਂ ਨੂੰ ਮਤਲਬ ਕਈਆਂ ਗੱਲਾਂ ਤੁਸੀਂ ਉਹਨਾਂ ਦੇ ਸਹਿਮਤ ਹੋ ਜਾਂ ਨਹੀਂ, ਪਰ ਜਦੋਂ ਕੋਈ ਵੀ ਚਾਹੇ ਮੋਦੀ ਸਾਹਿਬ ਕਹਿ ਰਹੇ ਚ ਕੋਈ ਕਹਿ ਰਿਹਾ ਕਿ ਭਾਰਤ ਦਾ ਉਭਾਰ ਹੋਣਾ, ਪੂਰਬ ਦਾ ਉਭਾਰ ਹੋਣਾ, ਤਾਂ ਇਹਦੇ ਚ ਤਾਂ ਕੋਈ ਇਹਦੇ ਮਤਲਬ ਜਿਹੜੀ ਇਹ ਤਾਂ ਗੱਲ ਸੱਚ ਹੈ। ਅੱਛਾ, ਅਸੀਂ ਹੁਣ ਇਹ ਨਾ ਇੱਕ ਸਾਡੀ ਜਿਹੜੀ ਗਲਤ ਗੱਲ ਇਹ ਹੋ ਜਾਂਦੀ ਹੈ, ਸਾਡੀ ਰੁਚੀ ਅਸੀਂ ਇਹ ਦੇਖਦੇ ਹਾਂ ਵੀ ਜੇ ਕੋਈ ਬੰਦਾ ਜਦੋਂ ਅਸੀਂ ਨਹੀਂ ਜਿਹਦੇ ਨਾਲ ਸਹਿਮਤ, ਉਹਦੀ ਅਸੀਂ ਠੀਕ ਗੱਲ ਨੂੰ ਵੀ ਠੀਕ ਮੰਨਣ ਨੂੰ ਤਿਆਰ ਨਹੀਂ ਹੁੰਦੇ। ਇਹ ਇਸ ਤੋਂ ਸਾਨੂੰ ਬਚਣਾ ਚਾਹੀਦਾ। ਜੇ ਹੁਣ ਮੋਦੀ ਸਾਹਿਬ ਇੱਥੇ ਆਏ ਨੇ, ਇੱਥੇ ਪਟਿਆਲੇ ਵੀ ਆਏ ਨੇ, ਤੇ ਉਹਨਾਂ ਉਹ ਕਹਿੰਦੇ ਵੀ ਸਿੱਖਾਂ ਦਾ ਬੜਾ ਯੋਗਦਾਨ ਹੈ। ਹੁਣ ਜੇ ਮੋਦੀ ਸਾਹਿਬ ਭਾਵੇਂ ਕਿਸੇ ਕਾਰਨ ਕਰਕੇ ਕਹਿ ਰਹੇ ਆ, ਜਾਂ ਉਹ ਕਹਿੰਦੇ ਵੀ ਸਾਹਿਬਜ਼ਾਦਿਆਂ ਦਾ ਜਿਹੜਾ ਹੈਗਾ ਸਾਰੇ ਭਾਰਤ ਨੂੰ ਰਿਣੀ ਹੋਣਾ ਚਾਹੀਦਾ, ਜਾਂ ਸਿੱਖਾਂ ਦਾ ਰਿਣੀ ਹੋਣਾ, ਸਿੱਖਾਂ ਦੀ ਕੰਟਰੀਬਿਊਸ਼ਨ, ਚਾਹੇ ਉਹਨਾਂ ਦੇ ਕੁਛ ਕਾਰਨ ਹੋਣ, ਉਹਨਾਂ ਦੀ ਰਾਜਨੀਤੀ ਹੋਵੇ, ਜੋ ਮਰਜ਼ੀ, ਲੇਕਿਨ ਹੈ ਤਾਂ ਗੱਲ ਸੱਚ। ਜੇ ਸੱਚ ਕਹਿ ਰਹੇ ਨੇ ਤੇ ਉਹ ਵੀ ਹੁਣ ਆਪਾਂ ਕਹੀਏ ਜੇ ਇਹ ਕਹਿ ਰਹੇ ਨੇ ਪਤਾ ਨੀ ਕਿਉਂ, ਮਤਲਬ ਤਾਂ ਸਾਨੂੰ ਇਹ ਨੀ ਦੇਖਣਾ ਚਾਹੀਦਾ ਕਿ ਬੰਦਾ ਕੌਣ ਹੈ ਜੋ ਕਹਿ ਰਿਹਾ, ਸਾਨੂੰ ਤਾਂ ਉਹਦਾ ਇਹ ਦੇਖਣਾ ਵੀ ਗੱਲ ਠੀਕ ਹੈ ਕਿ ਨਹੀਂ। ਇਹ ਜਿਹੜੀ ਗਲਤ ਰੁਚੀ ਤੋਂ ਬਚਣਾ ਚਾਹੀਦਾ। ਜੇ ਮੋਦੀ ਕਹਿ ਦੇਗਾ ਕਿ ਪੂਰਬ ਦਾ ਉਭਾਰ ਹੋ ਰਿਹਾ, ਤਾਂ ਆਪਾਂ ਕਹੇ ਇਹ ਤਾਂ ਉਹੀ ਮਤਲਬ ਇਹ ਗਲਤ ਹੈ, ਨਹੀਂ ਜੀ ਜੀ, ਚਾਹੇ ਮੋਦੀ ਕਵੇ ਚਾਹੇ ਕੋਈ ਹੋਰ ਕਵੇ, ਪੂਰਬ ਦਾ ਤਾਂ ਉਭਾਰ ਤਾਂ ਸੱਚ ਹੈ। ਇਸ ਕਰਕੇ ਠੀਕ ਹੈ, ਉਹਨੂੰ ਆਪਣੀ ਤਰ੍ਹਾਂ ਉਹ ਆਪਣੇ ਕਿਸ ਲਈ ਕਹਿ ਰਿਹਾ ਹੈ ਉਹ ਵੱਖਰੀ ਗੱਲ ਹੈ। ਉਹ ਆਪਾਂ ਕਹਿੰਦੇ ਹਾਂ, ਉਹਦੇ ਤਾਂ ਆਪਾਂ ਕਹਿੰਦੇ ਕਿ ਸਾਨੂੰ ਉਹਦੇ ਸੁਚੇਤ ਰਹਿਣਾ ਚਾਹੀਦਾ ਕਿ ਜੇ ਸਾਡਾ ਖਿੱਤਾ ਉਭਾਰ ਦੀ ਅਵਸਥਾ ਚ ਹੈ, ਤਾਂ ਸਾਨੂੰ ਇਹ ਕਹਿਣਾ ਚਾਹੀਦਾ ਕਿ ਇਸ ਉਭਾਰ ਦਾ ਜਿਹੜਾ ਲਾਭ ਹੈ ਉਹ ਬਹੁ ਗਿਣਤੀ ਨੂੰ ਪਹੁੰਚਣਾ ਚਾਹੀਦਾ। ਔਰ ਇਹ ਜਿਹੜਾ ਉਭਾਰ ਦਾ ਜਿਹੜਾ ਜੋ ਸਰਮਾਇਆ ਵੱਧ ਰਿਹਾ, ਇਹਦੇ ਕੁਛ ਲੋਕਾਂ ਦਾ ਗੱਲਬਾਤ ਨਹੀਂ ਹੋਣਾ ਚਾਹੀਦਾ। ਇਹ ਸਾਡਾ ਸਰੋਕਾਰ ਹੈ ਔਰ ਹੋਣਾ ਵੀ ਚਾਹੀਦਾ ਜੀ। ਡਾਕਟਰ ਸਾਹਿਬ ਦੱਸ ਰਹੇ ਨੇ ਕਿ ਜੇਕਰ ਕੋਈ ਵਿਅਕਤੀ ਇਹ ਗੱਲ ਕਹਿੰਦਾ ਹੈ, ਮਤਲਬ ਵੀ ਪੂਰਬ ਦਾ ਉਭਾਰ ਹੋ ਰਿਹਾ ਜਾਂ ਉਹ ਸਿੱਖਾਂ ਦੀ ਗੱਲ ਕਰਦਾ, ਤੁਸੀਂ ਸਿਆਸੀ ਤੌਰ 'ਤੇ ਤੁਹਾਡੇ ਮਤਭੇਦ ਹੋ ਸਕਦੇ ਹੈ, ਤੁਸੀਂ ਹੋਰ ਕਈ ਕਾਰਨਾਂ ਕਰਕੇ ਇਸ ਗੱਲ ਨੂੰ ਜਿਹੜਾ ਹੈਗਾ ਵੀ ਬੰਦੇ ਬਾਰੇ ਤੁਹਾਡੇ ਹੋਰ ਵਿਚਾਰ ਹੋ ਸਕਦੇ ਹੈ, ਪਰ ਜਿਹੜੀ ਹਕੀਕਤ ਹੈ ਉਹ ਸੱਚਾਈ ਹੈ। ਇਹ ਗੱਲ ਜੇਕਰ ਮੋਦੀ ਸਾਹਿਬ ਨਹੀਂ ਕਹਿੰਦੇ, ਕੋਈ ਹੋਰ ਵੀ ਕਹਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੂਰਬ ਹੈ ਉਸ ਨੇ ਸ਼ਕਤੀਸ਼ਾਲੀ ਹੋਣਾ, ਹਰ ਖੇਤਰ ਦੇ ਵਿੱਚ ਹੋਣਾ, ਚਾਹੇ ਉਹ ਆਰਥਿਕ ਤੌਰ 'ਤੇ ਹੋਵੇ, ਚਾਹੇ ਉਹ ਫੌਜੀ ਤੌਰ 'ਤੇ ਹੋਵੇ, ਚਾਹੇ ਉਹ ਫਿਲੋਸਫੀਕਲ ਤੌਰ 'ਤੇ ਹੋਵੇ, ਅਤੇ ਪੂਰਬ ਨੇ ਮਜ਼ਬੂਤ ਹੋਣਾ ਹੀ ਹੋਣਾ। ਹੁਣ ਵੇਲਾ ਇੱਕ ਬ੍ਰੇਕ ਦਾ ਹੋ ਰਿਹਾ, ਲੈਂਦੇ ਇੱਕ ਬ੍ਰੇਕ। ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਡਾਕਟਰ ਸਾਹਿਬ, ਅਕਸਰ ਆਪਾਂ ਜਦੋਂ ਗੱਲਬਾਤ ਕਰਦੇ ਹੁੰਦੇ ਹਾਂ ਤਾਂ ਉਹਦੇ ਵਿੱਚ ਇੱਕ ਗੱਲ ਹਮੇਸ਼ਾ ਅੱਗੇ ਆਉਂਦੀ ਹੈ ਕਿ ਇਹ ਗੱਲ ਸਾਰੀ ਦੁਨੀਆ ਹੁਣ ਸਮਝ ਗਈ ਹੈ ਕਿ ਪੂਰਬ ਮਜ਼ਬੂਤ ਹੋ ਰਿਹਾ,
ਪਰ ਅਫਸੋਸ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜਿਹੜੇ ਖਾਸ ਤੌਰ 'ਤੇ ਬੁੱਧੀਜੀਵੀ ਵਰਗ ਹੈ, ਉਹ ਗੱਲ ਉਹ ਇਹ ਗੱਲ ਸਮਝ ਵੀ ਨਹੀਂ ਸਕਿਆ, ਨਾ ਉਹ ਸਮਝਾ ਸਕਿਆ। ਅਤੇ ਇੱਕ ਵਾਰੀ ਫਿਰ ਉਸ ਦੀ ਵਿਆਖਿਆ ਕਰਿਓ। ਦੇਖੋ ਗੱਲ ਇਹ ਹੋਈ ਹੈ ਨਾ ਜੀ ਕਿ ਦੇਖੋ ਸਾਡਾ ਜਿਹੜਾ ਇੱਕ ਪੰਜਾਬੀ ਬੁੱਧੀਜੀਵੀ ਬਹੁਤ ਵੱਡੇ ਪੱਧਰ ਦੇ ਜਿਹੜੇ ਡਾਕਟਰ ਮੁਹੰਮਦ ਇਕਬਾਲ ਇਸ ਧਰਤੀ 'ਤੇ ਜਿਹੜੇ ਹੋਏ ਨੇ ਪੈਦਾ ਲਾਹੌਰ, ਚਲੋ ਪੰਜਾਬ ਹੀ ਹੈ ਸਾਡਾ ਉਹ ਵੀ, ਤਾਂ ਹੁਣ ਉਹਨਾਂ ਨੇ ਦੇਖੋ ਕਿ ਇਸ ਗੱਲ ਨੂੰ ਕਿੱਦਾਂ ਸਮਝਿਆ। 100 ਸਾਲ ਪਹਿਲਾਂ ਉਹਨਾਂ ਨੇ ਕਿਹਾ ਕਿ ਪੂਰਬ ਦਾ ਬਹੁਤ ਉਭਾਰ ਹੋਣ ਵਾਲਾ। ਉਹਨਾਂ ਦਾ ਇੱਕ ਸ਼ੇਅਰ ਹੈ, ਬਾਮੇ ਮਸ਼ਰਕ ਤੇ ਡਟ ਕਰ ਖੜਾ ਅਵਾਮੀ ਚੀਨ ਦੇਖ, ਦਾਸਤਾਨੇ ਏਸ਼ੀਆ ਹੋਣੀ ਲਗੇ ਰੰਗੀਨ ਦੇਖ, ਕਿ ਉਹਨਾਂ ਨੇ ਕਿਹਾ ਕਿ ਦੇਖੋ ਕਿ ਏਸ਼ੀਆ ਦਾ ਜਿਹੜਾ ਭਵਿੱਖ ਹੈ ਬਹੁਤ ਜਿਹੜਾ ਪੂਰਬ ਦਾਸਤਾਨ, ਮਤਲਬ ਮਸ਼ਰਕ ਦਾ ਮਤਲਬ ਪੂਰਬ ਹੈ, ਤਾਂ ਉਹਦੇ ਜਿਹੜੇ ਧੁਰ ਉਹ ਕਹਿੰਦੇ ਧੁਰ ਪੂਰਬ ਦੇ ਵਿੱਚ ਚੀਨ, ਕਿਉਂਕਿ ਸਾਡਾ ਸਭ ਤੋਂ ਜਿਹੜਾ ਦੇਸ਼ ਜਿਹੜਾ ਸ਼ਕਤੀ ਮਤਲਬ ਵੱਡਾ ਦੇਸ਼ ਕਹਿ ਲਓ ਜਾਂ ਪੂਰਬ ਦਾ ਜਿਹੜਾ ਬਿਲਕੁਲ ਜਾ ਕੇ ਆਉਂਦਾ ਪੂਰਬ ਦੇ ਵਿੱਚ ਹੈ, ਸਭ ਤੋਂ ਜ਼ਿਆਦਾ ਪੂਰਬ 'ਚ ਦੇਸ਼ ਹੈ ਵੱਡਾ ਦੇਸ਼, ਤਾਂ ਉਹ ਕਹਿੰਦਾ ਕਿ ਉਹ ਮਤਲਬ ਖੜਾ ਹੈ ਉੱਥੇ, ਔਰ ਸਾਰੇ ਏਸ਼ੀਆ ਨੇ ਉਹਨਾਂ ਨੇ ਕਿਹਾ ਵੀ ਉੱਪਰ ਜਾਣਾ ਹੈਗਾ, ਹੈ ਨਾ। ਤਾਂ ਸਾਡੇ ਤੋਂ ਕਹਿਣ ਦਾ ਮਤਲਬ 100 ਸਾਲ ਪਹਿਲਾਂ ਸਾਡੇ ਇੱਕ ਪੰਜਾਬੀ ਜਿਹੜੇ ਬੁੱਧਜੀ, ਕਿਉਂਕਿ ਉਹ ਸਿਰਫ ਪੋਇਟ ਨਹੀਂ ਸੀਗੇ, ਡਾਕਟਰ ਜਿਹੜੇ ਮੁਹੰਮਦ ਇਕਬਾਲ ਨੇ ਇੱਕ ਸੋਚ ਸੀਗੇ, ਇੱਕ ਮਤਲਬ ਬਹੁਤ ਵੱਡੇ ਦਾਰਸ਼ਨਿਕ ਵੀ ਸੀ, ਬਹੁਤ ਚਿੰਤਕ ਸੀਗੇ ਬੜੇ ਵੱਡੇ, ਤਾਂ ਉਹਨਾਂ ਨੇ ਪੂਰਬ ਦੀ ਜਿਹੜੀ ਉੱਚਤਾ ਹੈ ਪੂਰਵੀ ਚਿੰਤਨ ਦੀ ਉਹਨਾਂ ਨੇ ਬਹੁਤ ਡੂੰਘਾਈ ਨਾਲ ਸਮਝੀ ਹੈ। ਬਲਕਿ ਸਾਡੇ ਪਟਿਆਲੇ ਦੇ ਜਿਹੜੇ ਹੈ ਇੱਕ ਬਹੁਤ, ਤੁਸੀਂ ਵੀ ਉਹਨਾਂ ਨੂੰ ਜਾਣਦੇ ਹੋ ਕਿ ਸੀਗੇ ਬਹੁਤ ਬਹੁਤ ਉੱਚ ਕੋਟੀ ਦੇ ਵਿਦਵਾਨ ਸੀਗੇ, ਪ੍ਰੋਫੈਸਰ ਪਿਆਰਾ ਸਿੰਘ ਪਦਮ, ਉਹ ਵੀ ਪੂਰਵੀ ਚਿੰਤਨ ਨੂੰ ਬਹੁਤ ਡੂੰਘਾਈ ਨਾਲ ਸਮਝਦੇ ਸੀ ਜੀ ਜੀ। ਉਹ ਮੈਨੂੰ ਤਾਂ ਸਗੋਂ ਨਾ ਮੈਂ ਤਾਂ ਉਹਨਾਂ ਤੋਂ ਬਹੁਤ ਕੁਛ ਸਿੱਖਿਆ, ਮੈਂ ਤਾਂ ਉਹਨਾਂ ਦਾ ਜਿਹੜਾ ਬਚਪਨ ਤੋਂ ਹੀ ਮੈਂ ਉਹਨਾਂ ਨੂੰ ਮਤਲਬ ਦੇਖਦਾ ਸੀ ਵੀ ਕਿੰਨੇ ਵੱਡੇ ਵਿਦਵਾਨ ਨੇ, ਅਤੇ ਮੇਰਾ ਉਹਨਾਂ ਨਾਲ ਬਚਪਨ ਤੋਂ ਹੀ ਵਾਹ ਪੈ ਗਿਆ ਸੀਗਾ। ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਹੜੀ ਉਹਨਾਂ ਨੇ ਮੈਨੂੰ ਇਹ ਨਵਾਜਿਆ ਉਹਨਾਂ ਨੇ ਜੀ, ਉਹਨਾਂ ਨੇ ਮਤਲਬ ਮੈਂ ਉਹਨਾਂ ਨੂੰ ਉਹਨਾਂ ਉਹ ਕਹਿੰਦੇ ਕਿ ਦੇਖੋ ਕਹਿੰਦੇ ਕਿ ਪੂਰਬੀ ਚਿੰਤਨ ਨੂੰ ਦੋ ਬੰਦਿਆਂ ਨੇ ਕਹਿੰਦੇ ਸਮਝਿਆ ਹੈਗਾ, ਇੱਕ ਕਹਿੰਦੇ ਸੀ ਡਾਕਟਰ ਮੁਹੰਮਦ ਇਕਬਾਲ ਤੇ ਦੂਸਰਾ ਉਹਨਾਂ ਨੇ ਕਿਹਾ ਡਾਕਟਰ ਸਵਰਾਜ ਸਿੰਘ ਜੀ ਜੀ। ਮੈਂ ਸਗੋਂ ਮੈਂ ਕਿਹਾ ਅਸੀਂ ਤਾਂ ਤੁਹਾਡੇ ਪ੍ਰੋਫੈਸਰ ਬੱਚਿਆਂ ਵਰਗੇ, ਮੈਨੂੰ ਮੇਰੀ ਇੰਨਾ ਕਿੱਥੇ ਪੱਧਰ ਹੈ, ਤੁਸੀਂ ਸਗੋਂ ਸਾਡੇ ਨਾਲੋਂ ਕਿਤੇ ਜ਼ਿਆਦਾ ਸਮਝਦੇ ਹੋ। ਤਾਂ ਉਹ ਕਹਿੰਦੇ ਨਹੀਂ, ਜੋ ਕਹਿੰਦੇ ਸੱਚ ਨੂੰ ਤਾਂ ਸੱਚ ਮੰਨਣਾ ਪੈਂਦਾ ਉਹਨਾਂ ਨੇ ਮੈਨੂੰ। ਪਰ ਮੈਂ ਉਹਨਾਂ ਨੂੰ ਫਿਰ ਮੈਂ ਕਿਹਾ ਦੇਖੋ ਮੈਂ ਜਿੱਦਾਂ ਹੁਣ ਅੱਗੇ ਵੀ ਆਪਾਂ ਗੱਲ ਕੀਤੀ ਹੈ ਬਹੁਤ ਰੂਪੀ ਸੰਸਾਰ ਜਾਂ ਮਲਟੀਪੋਲਰ ਵਰਲਡ, ਹੁਣ ਮੈਂ ਇਹ ਦੋਨੋਂ ਜਿਹੜੀਆਂ ਅੱਜ ਦੁਨੀਆਂ ਨੇ ਉਹਨੂੰ ਸਵੀਕਾਰ ਕਰ ਲਿਆ ਹੈਗਾ, ਲਗਭਗ ਤੁਸੀਂ ਦੇਖੋ ਹਰ ਪਾਸੇ ਗੱਲ ਹੋ ਰਹੀ ਹੈ ਮਲਟੀਪੋਲ। ਤਾਂ ਹੁਣ ਪਹਿਲੀ ਵਾਰੀ ਇਹ ਜਿਹੜੀ ਮਲਟੀਪੋਲਰ ਵਰਲਡ ਅੰਗਰੇਜ਼ੀ 'ਤੇ ਜੇ ਬਹੁਤ ਰੂਪੀ ਸੰਸਾਰ ਜਿਹੜਾ ਪੰਜਾਬੀ 'ਚ ਮੈਂ ਵਰਤੇ ਨੇ ਸ਼ਬਦ, ਲੇਕਿਨ ਮੈਂ ਕਦੇ ਨਹੀਂ ਕਿਹਾ ਵੀ ਮੇਰਾ, ਮੈਂ ਕਹਿੰਦਾ ਨਹੀਂ ਇਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਸੰਕਲਪ ਹੈ, ਇਸੇ ਤਰ੍ਹਾਂ ਹੀ ਜਿਹੜਾ ਮਤਲਬ ਜੇ ਪੂਰਬੀ ਚਿੰਤਨ ਦੀ ਮਾੜੀ ਮੋਟੀ ਮੈਨੂੰ ਸਮਝ ਆਈ ਹੈ, ਤਾਂ ਉਹਦੇ ਮੇਰਾ ਕੋਈ ਮਤਲਬ ਮੇਰੀ ਤਾਂ ਇੰਨੀ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਚਿੰਤਨ ਨੂੰ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਮੈਨੂੰ ਉਹਦੇ ਤੋਂ ਇਹ ਅਹਿਸਾਸ ਹੋਇਆ, ਕਿਉਂਕਿ ਮੈਂ ਕਹਿੰਦਾ ਕਿ ਜਿਹੜੀ ਪੂਰਬੀ ਚਿੰਤਨ ਦੀ ਜਿਹੜੀ ਸਿਖਰ ਹੈ ਉਹ ਗੁਰੂ ਗ੍ਰੰਥ ਸਾਹਿਬ 'ਚ ਹੈ। ਤਾਂ ਜਦੋਂ ਮੈਂ ਖਾਸ ਕਰਕੇ ਜੋ ਮਾਰਕਸਵਾਦ ਤੋਂ ਬਾਅਦ ਜਿਹੜਾ ਹੈਗਾ, ਪਹਿਲਾਂ ਮੈਂ ਮਤਲਬ ਜਵਾਨੀ ਦੇ ਵੀ ਜ਼ਿਆਦਾ ਮਾਰਕਸਵਾਦ ਦੀ ਸੋਚ, ਮਤਲਬ ਹੁਣ ਵੀ ਮੈਂ ਮਾਰਕਸਵਾਦ ਦੇ ਨਾਲ ਵੀ ਜੁੜਿਆ ਰਿਹਾ, ਲੇਕਿਨ ਮੈਂ ਉਦੋਂ ਮਤਲਬ ਮੈਨੂੰ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਸੀ ਇੰਨਾ, ਮੈਂ ਕੋਈ ਥੋੜ੍ਹਾ ਬਹੁਤਾ ਬਹੁਤ ਹੁਣ ਵੀ ਕੋਈ ਇੰਨਾ ਵੱਡਾ ਖਜ਼ਾਨਾ ਵੀ ਮੈਨੂੰ ਘੱਟੋ ਘੱਟ ਮੈਂ ਹੁਣ ਥੋੜ੍ਹਾ ਜਿਹਾ ਯਤਨ ਕੀਤਾ ਜਦੋਂ ਮੈਂ ਮਾਰਕਸਵਾਦ ਤੋਂ ਬਾਅਦ
ਕਿ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਵੀ ਥੋੜ੍ਹਾ ਸਮਝਣ ਦਾ ਜਿਹੜਾ ਯਤਨ ਕੀਤਾ, ਤਾਂ ਉਹਦੇ ਨਾਲ ਮੈਨੂੰ ਪਤਾ ਜਿਹੜੀ ਇੰਨਾ ਕੁ ਪਤਾ ਲੱਗਿਆ ਵੀ ਇਹ ਜਿਹੜੀ ਪੂਰਵੀ ਚਿੰਤਨ ਕੀ ਹੈ, ਕਿਉਂਕਿ ਤਾਂ ਉਹਦੇ 'ਚ ਮੈਨੂੰ ਫਿਰ, ਕਿਉਂਕਿ ਜਿਹੜਾ ਕੁਦਰਤ ਪੱਖੀ ਉਹ ਲੋਕ ਪੱਖੀ ਚਿੰਤਨ ਹੈ, ਜਿਹੜਾ ਸਾਡਾ ਜਿਹੜਾ ਚਿੰਤਨ ਹੈ ਪੂਰਬ ਦਾ ਚਿੰਤਨ, ਤਾਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਚਿੰਤਨ ਹੈ ਇਹ ਕੁਦਰਤ ਪੱਖੀ ਹੈ, ਤੇ ਜਿਹੜੀ ਚੀਜ਼ ਕੁਦਰਤ ਪੱਖੀ ਹੁੰਦੀ ਹੈ ਉਹ ਲੋਕ ਪੱਖੀ ਵੀ ਹੁੰਦੀ ਹੈ, ਤੇ ਜਿਹੜੀ ਉਹਦੀ ਉੱਚਤਾ ਹੈਗੀ ਹੈ ਉਹ ਕੁਦਰਤ ਪੱਖੀ ਹੋਣ ਕਰਕੇ ਹੈ, ਕਿ ਕੁਦਰਤ ਦਾ ਬਹੁਤ ਸਤਿਕਾਰ ਹੈ ਪੂਰਵੀ ਚਿੰਤਨ ਦੇ ਵਿੱਚ, ਚਾਹੇ ਗੁਰੂ ਗ੍ਰੰਥ ਸਾਹਿਬ ਹੋਵੇ, ਚਾਹੇ ਦੂਸਰੇ ਜਿਹੜੇ, ਚਾਹੇ ਬੁੱਧ ਦਾ ਹੋਵੇ, ਚਾਹੇ ਜੈਨ ਦਾ ਹੋਵੇ, ਚਾਹੇ ਜਿਹੜਾ ਮਤਲਬ ਤਾਓਇਜ਼ਮ ਦਾ ਜਿਹੜੇ ਚੀਨ ਦੇ ਵਿੱਚ ਵੀ ਨੇ, ਜਿੰਨੇ ਵੀ ਪੂਰਵੀ ਚਿੰਤਨ ਨੇ ਉਹਦੇ 'ਚ ਕੁਦਰਤ ਦਾ ਬਹੁਤ ਜ਼ਿਆਦਾ ਸਤਿਕਾਰ ਹੈ, ਉਹ ਕੁਦਰਤ ਪੱਖੀ ਨੇ ਬਹੁਤ, ਔਰ ਜਿਹੜੀ ਚੀਜ਼ ਕੁਦਰਤ ਪੱਖੀ ਹੋਏਗੀ ਉਹ ਲੋਕ ਪੱਖੀ ਵੀ ਹੋਏਗੀ, ਔਰ ਸਪੀਰਿਟ ਉਹ ਹਮੇਸ਼ਾ ਉੱਚੇ ਹੀ ਹੋਏਗੀ, ਇਹ ਕੁਦਰਤ ਦਾ ਜਿਹੜਾ ਮਤਲਬ ਜਿਹੜਾ ਹਾਰਮਨੀ ਹੈ ਜਿਹੜੀ ਨੇਚਰ ਦੇ ਵਿੱਚ ਜਿਹੜੀ ਹੈ ਇੱਕ ਸੁਰਤਾ ਹੈਗੀ, ਉਹਦੇ ਨਾਲ ਜਿਹੜਾ ਹੈਗਾ ਉਹ ਜਿਹੜੀ ਸੋਚ ਹੈ ਜਿਹੜੀ ਜਿਹੜੀ ਹਾਰਮਨੀ ਦੀ ਸਟੇਜ ਚੋਂ ਨਿਕਲੇਗੀ ਉਹ ਹਮੇਸ਼ਾ ਉੱਚ ਪੱਧਰ ਦੀ ਹੋਏਗੀ, ਸਹਿਜ ਦੀ ਅਵਸਥਾ ਚੋਂ ਜਿਹੜੀ ਨਿਕਲੇਗੀ, ਜਿਹੜੀ ਭਟਕਣ ਤੋਂ ਜਾਂ ਜਿਹੜੀ ਮਤਲਬ ਗੁੱਸੇ ਚੋਂ ਨਿਕਲੇਗੀ ਜਾਂ ਮਤਲਬ ਟਕਰਾਅ ਚੋਂ ਨਿਕਲੇਗੀ ਉਹ ਉਸ ਪੱਧਰ ਦੀ ਸੋਚ ਹੋ ਨਹੀਂ ਸਕਦੀ। ਇੱਕ ਡਾਕਟਰ ਸਾਹਿਬ, ਜਦੋਂ ਤੁਸੀਂ ਗੱਲ ਕਰਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਸਿਖਰ ਨੇ ਪੂਰਬ ਦੀ ਸੋਚ ਦਾ, ਇਹ ਗੱਲ ਪੰਜਾਬੀ ਹੀ ਸਭ ਤੋਂ ਜ਼ਿਆਦਾ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਉਪਾਸ਼ਕ ਨੇ, ਸਿੱਖ ਭਾਈਚਾਰਾ ਜਿਹੜਾ ਹੈਗਾ ਉਹੀ ਉਹਨਾਂ ਦੇ ਲਈ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਗੁਰੂ ਨੇ, ਅਤੇ ਇਹ ਗੱਲ ਫਿਰ ਵੀ ਜਿਹੜੇ ਬੁੱਧੀਜੀਵੀ ਭਾਈਚਾਰਾ ਹੈ ਉਹਦੇ ਵਿੱਚ ਹਾਲੇ ਤੱਕ ਪੂਰੀ ਤਰ੍ਹਾਂ ਫੈਲੀ ਕਿਉਂ ਨਹੀਂ ਹੈਗੀ, ਹਾਲੇ ਵੀ ਉਹ ਪੱਛਮ ਵੱਲ ਕਿਉਂ ਖਿੱਚਿਆ ਚੱਲਿਆ ਜਾ ਰਿਹਾ ਹੈ? ਇਹ ਗੱਲ ਇਹ ਹੋਈ ਨਾ ਜੀ, ਇੱਕ ਤਾਂ ਜਦੋਂ ਸਾਡੀ ਗੁਲਾਮ ਮਾਨਸਿਕਤਾ ਹੋ ਗਈ, ਅਸੀਂ ਜਦੋਂ ਅਸੀਂ ਹਾਰ ਗਏ ਜੀ ਜੀ, ਜਦੋਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੋ ਗਏ ਪੱਛਮ ਦੇ, ਤਾਂ ਉਹਦੇ ਵਿੱਚੋਂ ਇਹ ਉਪਜੀ ਹੈ ਜਿਹੜੀ ਸੋਚ ਜਿਹੜੀ ਹੈ। ਅੱਛਾ, ਫਿਰ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਹੈ ਗੁਲਾਮੀ ਡਬਲ ਹੋ ਗਈ, ਇੱਕ ਤਾਂ ਅਸੀਂ ਗੁਲਾਮ ਉਦੋਂ ਹੋਏ ਜਦੋਂ ਸਾਡਾ ਰਾਜ ਚੱਲ ਗਿਆ ਖਾਲਸੇ ਦਾ, ਜਦੋਂ ਸਾਡਾ ਰਾਜ ਸੀ ਖਾਲਸੇ ਦਾ ਤਾਂ ਉਹ ਮਤਲਬ ਅਸੀਂ ਸਮੁੱਚੇ ਤੌਰ 'ਤੇ ਪੂਰਵੀ ਚਿੰਤਨ ਜਿਹੜਾ ਉਹ ਭਾਰੂ ਸੀਗਾ ਜੀ ਜੀ, ਲੇਕਿਨ ਜਦੋਂ ਉਹਨਾਂ ਅਸੀਂ ਹਾਰ ਗਏ ਤਾਂ ਫਿਰ ਸਾਡੇ ਦਿਮਾਗ 'ਚ ਆਇਆ ਵੀ ਹਾਂ, ਅਸੀਂ ਜਿਹੜਾ ਬੰਦਾ ਹਾਰਦਾ ਨਾ ਉਹਦੇ 'ਚ ਉਹ ਸੈਲਫ ਕੌਨਫੀਡੈਂਸ ਨਹੀਂ ਰਹਿੰਦਾ, ਉਹ ਜਿਹੜਾ ਜਿੱਤਦਾ ਉਹ ਕਹਿੰਦਾ ਉਹਦੀ ਚੀਜ਼ ਉਹ ਜ਼ਿਆਦਾ, ਜੇ ਉਹ ਜੇ ਅਸੀਂ ਇੰਨੇ ਹੀ ਸਿਆਣੇ ਹੁੰਦੇ ਫਿਰ ਅਸੀਂ ਹਾਰੇ ਕਿਉਂ, ਅਸੀਂ ਗੁਲਾਮ ਕਿਉਂ ਹੋਏ, ਉਹਦੇ ਅੰਦਰ ਸਵਾਲ ਪੈਦਾ ਹੋਣ ਲੱਗ ਗਏ। ਤਾਂ ਇਹ ਇੱਕ ਤਾਂ ਇਹ ਚੀਜ਼ ਹੋ ਗਈ ਕਿ ਅਸੀਂ ਉਹ ਜਦੋਂ ਸਾਡਾ ਰਾਜ ਚਲਾ ਗਿਆ ਅੰਗਰੇਜ਼ਾਂ ਸਾਨੂੰ ਜਿੱਤ ਲਿਆ ਅਤੇ ਸਾਨੂੰ ਉਹ ਜਿਹੜੀ ਆਪਣੇ ਸਾਡੇ ਅੰਦਰ ਉਹਨਾਂ ਨੇ ਜਿਹੜੀ ਇਨਫੀਰੀਅਰਿਟੀ ਜਿਹੜੀ ਆ ਹੀਨ ਭਾਵਨਾ ਆ ਗਈ ਕਿ ਇਹ ਨਹੀਂ ਅਸੀਂ ਸਮਝਿਆ ਵੀ ਸਾਡਾ ਜਿਹੜਾ ਚਿੰਤਨ ਹੈ ਸੁਪੀਰੀਅਰ ਹੈ, ਇਹ ਚੀਜ਼ ਸਾਡੇ ਤੋਂ ਚਲੀ ਗਈ। ਅੱਛਾ, ਦੂਜੀ ਜਿਹੜੀ ਸਾਨੂੰ ਮਾਰ ਪੈ ਗਈ ਉਹ ਹੈਗੀ ਜਦੋਂ ਹਰਾ ਇਨਕਲਾਬ ਆਇਆ, ਤਾਂ ਹਰੇ ਇਨਕਲਾਬ ਦੇ ਵਿੱਚ ਜਿਹੜਾ ਹੈਗਾ ਕਿ ਜਿਹੜੀ ਪੂਰੀ ਤਰ੍ਹਾਂ ਜਿਹੜੀ ਮਤਲਬ ਜਿਹੜੀ ਪੱਛਮੀ ਸੋਚ ਜਿਹੜੀ, ਕਿਉਂਕਿ ਜਿਹੜਾ ਹਰੇ ਇਨਕਲਾਬ ਦੇ ਵਿੱਚ ਜਿਹੜਾ ਕਿ ਜਿਹੜੀ ਸਾਡਾ ਰਵਾਇਤੀ ਜੀਵਨ ਢੰਗ ਸੀਗਾ ਉਸ ਨੂੰ ਪੂਰੀ ਤਰ੍ਹਾਂ ਉਹਨੇ ਟੈਸ ਨੈਸ ਕਰਤਾ, ਠੀਕ ਹੈ, ਸਾਡੇ 'ਤੇ ਮਤਲਬ ਜਿਹੜਾ ਉਹ, ਤਾਂ ਉਹਦੇ ਵਿੱਚ ਫੇਰ ਜਿਹੜਾ ਹੈਗਾ ਕਿ ਆਖਿਰ ਕੀ ਸੀ ਜਿਹੜਾ ਖਪਤਵਾਦ ਹੈ ਅੱਜ ਜਿਹੜਾ ਨਾ, ਮਤਲਬ ਉਹੀ ਜਿਹੜੀ ਗੱਲ ਆਪਾਂ, ਕਿਉਂਕਿ ਸਾਡੀ ਜਿਹੜੀ ਪੂਰਵੀ ਚਿੰਤਨ ਦੇ ਵਿੱਚ ਇਹ ਸੀਗੀ ਵੀ ਆਰਥ ਇਕਨੋਮਿਕਸ ਐਂਡ ਐਥਿਕਸ, ਧਰਮ ਔਰ ਪੈਸਾ ਜਿਹੜਾ ਹੈਗਾ ਆਰਥਿਕਤਾ ਅਤੇ ਨੈਤਿਕਤਾ 'ਚੋਂ, ਸਾਡਾ ਪੂਰਵੀ ਚਿੰਤਨ ਕਹਿੰਦਾ ਕਿ ਨੈਤਿਕਤਾ ਜਾਂ ਧਰਮ ਨੂੰ ਉੱਪਰ ਰੱਖੋ, ਉਹਨਾਂ ਦੀ ਜਿਹੜੀ ਹੈਗੀ ਕਿ ਪੈਸੇ ਦੀ ਮਹੱਤਤਾ ਉਹਨਾਂ ਨੂੰ, ਤਾਂ ਇਸ ਕਰਕੇ ਜਿਹੜਾ ਕੰਜ਼ਿਊਮਰਿਜ਼ਮ ਹੈ ਖਪਤਵਾਦ ਹੈ ਉਹ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਦੇ, ਤੁਸੀਂ ਵੀ ਹੰਡਾਇਆ, ਅਸੀਂ ਦੇਖਿਆ
ਕਿ ਕਿਸ ਤਰ੍ਹਾਂ ਮਤਲਬ ਜਿਹੜਾ ਸਾਡੇ ਜਿਹੜਾ ਰਿਸ਼ਤਿਆਂ ਦੀ ਗੱਲ ਹੈ ਕਿ ਕਿਸ ਤਰ੍ਹਾਂ ਉਹਦੇ ਚੋਂ ਨੈਤਿਕਤਾ ਖਤਮ ਹੋ ਕੇ ਤੇ ਆਰਥਿਕਤਾ ਭਾਰੂ ਹੋ ਗਈ। ਤੇ ਇਹ ਸਾਰਾ ਹਰੇ ਇਨਕਲਾਬ ਤੋਂ ਬਾਅਦ ਬਹੁਤ ਜਿਹੜਾ ਆਈ ਹੈ ਤਬਦੀਲੀ। ਤੋ ਅਸਲ ਦੇ ਵਿੱਚ ਜਿਹੜਾ ਹੈਗਾ ਇਹ ਗੁਲਾਮ ਮਾਨਸਿਕਤਾ ਦੀ ਨਿਸ਼ਾਨੀ ਹੈ ਕਿ ਅਸੀਂ ਜਿਹੜਾ ਹੈਗਾ ਅਸੀਂ ਪੱਛਮ ਦਾ। ਤੇ ਦੂਸਰੀ ਇੱਕ ਹੋਰ ਚੀਜ਼ ਹੈ, ਇੱਕ ਤਾਂ ਦੋ ਚੀਜ਼ਾਂ ਨਾਲ ਸਾਨੂੰ ਸਾਡੇ ਬੁੱਧੀਜੀਵੀ ਵਰਗ ਨੂੰ ਮਾਰ ਪਈ ਹੈ, ਇੱਕ ਤਾਂ ਜਿਹੜੀ ਇਹ ਕਿ ਗੁਲਾਮ ਮਾਨਸਿਕਤਾ ਪੱਛਮ ਪ੍ਰਤੀ, ਦੂਸਰਾ ਕਿ ਇੱਕ ਭਰਮ ਪੈ ਗਿਆ ਕਿ ਮਤਲਬ ਜਿਹੜਾ ਨਵ ਉਦਾਰਵਾਦ ਜਿਹਨੂੰ ਲਿਬਰਲਿਜ਼ਮ ਆਪਾਂ ਕਹਿੰਦੇ ਹਾਂ ਉਦਾਰਵਾਦ, ਉਹ ਮਤਲਬ ਉਹਨੂੰ ਲੱਗਦਾ ਕਿ ਸੁਪੀਰੀਅਰ ਫਿਲਾਸਫੀ ਹੈ ਕਿ ਉਹਦੇ 'ਚ ਮਤਲਬ ਜਿਹੜਾ ਕਿ ਸਾਡੀ ਉਹਨਾਂ ਨੂੰ ਲੱਗਦਾ ਕਿ ਜਿਹੜੀ ਪਰੰਪਰਾਗਤ ਚੀਜ਼ਾਂ 'ਤੇ ਅਸੀਂ ਟਰੈਡੀਸ਼ਨ 'ਤੇ ਜਿਹੜਾ ਜ਼ੋਰ ਦਿੰਦੇ ਹਾਂ, ਹਾਂਜੀ, ਤਾਂ ਉਹ ਆਪਾਂ ਕਿਉਂਕਿ ਸਾਡਾ ਜਿਹੜਾ ਚਿੰਤਨ ਹੈ ਉਹ ਹਜ਼ਾਰਾਂ ਸਾਲਾਂ ਤੋਂ ਇੱਕ ਨਿਰੰਤਰ ਉਹਦਾ ਵਿਕਾਸ ਹੋਇਆ ਹੈ। ਤੋ ਅਸੀਂ ਮਤਲਬ ਪਰੰਪਰਾ 'ਤੇ ਜ਼ੋਰ ਦਿੰਦੇ ਹਾਂ, ਸਾਡੇ ਵਿੱਚ ਜ਼ਾਹਰ ਹੈ ਕਿ ਅਸੀਂ ਉਹਨੂੰ ਆਪਣੇ ਆਪ ਨੂੰ ਜੋੜਦੇ ਹਾਂ। ਹੁਣ ਪੱਛਮ ਦੇ ਵੀ ਤਾਂ ਹੈ ਹੀ ਨਹੀਂ, ਉਹਨਾਂ ਦਾ ਤਾਂ ਇਤਿਹਾਸ ਹੀ ਨਹੀਂ ਉਸ ਕਿਸਮ ਦਾ, ਉਹ ਕਹਿੰਦੇ ਨੇ ਕਿ ਐਵੇਂ ਹੀ ਹੈ, ਇਤਿਹਾਸ 'ਤੇ ਤਾਂ ਕੋਈ ਮਤਾ ਹੁੰਦੀ ਨਹੀਂ। ਤਾਂ ਉਹ ਮਤਲਬ ਬਲਕਿ ਇੱਕ ਜਿਹੜਾ ਉਹਨਾਂ ਦਾ ਕਈ ਚਿੰਤਕ ਸੀ ਉਹ ਕਹਿੰਦੇ ਐਂਡ ਆਫ ਹਿਸਟਰੀ, ਇਤਿਹਾਸ ਤਾਂ ਖਤਮ ਹੀ ਹੋ ਗਿਆ। ਲੇਕਿਨ ਗੱਲ ਇਹ ਫੂਕੋ ਜਾਮਾ ਦੀ ਕਹਿਣ ਉਹ ਬੜਾ ਵੱਡਾ, ਇੱਥੇ ਵੀ ਕਈ ਲੋਕ ਉਹਦੇ ਫਾਲੋਅਰ ਬਣੇ ਆ ਜਿਹਨੂੰ ਪੋਸਟ ਮਾਡਰਨਿਜ਼ਮ ਜਾਂ ਉੱਤਰ ਆਧੁਨਿਕਵਾਦ ਕਹਿੰਦੇ ਆ। ਤਾਂ ਉਹ ਬੰਦਾ ਕਹਿੰਦਾ ਸੀ ਫੂਕੋ ਜਾਮਾ ਕਿ ਜੀ ਹਿਸਟਰੀ ਦਾ ਖਤਮ ਹੈ ਹੁਣ, ਜਿੱਥੇ ਤੱਕ ਅਸੀਂ ਜਿੱਥੇ ਅਮਰੀਕਾ ਨੂੰ ਉਹ ਮੰਨਦਾ ਸੀਗਾ ਵੀ ਸਭ ਤੋਂ ਜਿਹੜੀ ਸਿਖਰ ਹੈਗੀ ਜਿਹੜੀ ਵਿਕਾਸ ਦੀ ਉਹ ਅਮਰੀਕਾ ਨੇ ਹਾਸਲ ਕਰ ਲਈ ਹੈ, ਇਸ ਕਰਕੇ ਹੁਣ ਇਤਿਹਾਸ ਦਾ ਅੰਤ ਹੋ ਗਿਆ। ਲੇਕਿਨ ਉਹੀ ਫੂਕੋ ਜਾਮਾ ਖੁਦ ਜਦੋਂ ਇਰਾਕ ਲੜਾਈ ਹੋਈ ਹੈ ਜੋ, ਤੇ ਉਹ ਆਪ ਹੀ ਕਹਿੰਦਾ ਕਿ ਮੈਂ ਗਲਤ ਸੀ। ਲੇਕਿਨ ਦੁਖਾਂਤ ਇਹ ਹੈ ਕਿ ਉਹਦੇ ਜਿਹੜੇ ਇੱਥੇ ਉਹਦੇ ਜਿਹੜੇ ਫਾਲੋਅਰ ਨੇ ਜਿਹੜੇ ਉਹਦੀ ਜਿਹੜੇ ਪੋਸਟ, ਉਹਨਾਂ ਨੇ ਨਹੀਂ ਉਸ ਗੱਲ ਸਮਝੀ। ਫੂਕੋ ਜਾਮਾ ਦਾ ਕਹਿੰਦਾ ਕਿ ਮੈਂ ਗਲਤ ਹਾਂ, ਕਿਉਂਕਿ ਕਿਉਂ ਆਖਿਰ ਫੂਕੋ ਜਾਮਾ ਇਹੀ ਮੰਨਿਆ ਨਾ ਕਿ ਜਿਹੜੀ ਮਤਲਬ ਜਿਹੜੀ ਉਹਦੀ ਉਹ ਸੋਚਦਾ ਸੀ ਕਿ ਜਿਹੜੀ ਅਮਰੀਕਾ ਦੀ ਜਿਹੜੀ ਸੋਚ ਹੈ ਹੁਣ ਜਿੱਥੇ ਪਹੁੰਚ ਗਈ ਹੈ, ਇਸ ਤੋਂ ਅੱਗੇ ਹੋਰ ਕੋਈ ਮਨੁੱਖੀ ਵਿਕਾਸ ਹੈ ਨਹੀਂ। ਲੇਕਿਨ ਅਸਲ ਦੇ ਵੀ ਅਸਲੀਅਤ ਤਾਂ ਇਹ ਹੈ ਕਿ ਪੂਰਬ ਦੇ ਵਿੱਚ ਮਨੁੱਖੀ ਵਿਕਾਸ ਪੱਛਮ ਨਾਲੋਂ ਜ਼ਿਆਦਾ ਹੋਇਆ। ਤੁਸੀਂ ਕਹੋਗੇ ਇਹਦਾ ਸਬੂਤ ਕੀ ਹੈ, ਤਾਂ ਮੈਂ ਉਹਦਾ ਸਬੂਤ ਇਹ ਦਿੰਦਾ ਹੁੰਦਾ ਕਿ ਕਿਸੇ ਵੀ ਵੱਡੇ ਧਰਮ ਦਾ ਉਭਾਰ ਹੈ ਜਿਹੜਾ ਉਹ ਮਤਲਬ ਮਨੁੱਖੀ ਵਿਕਾਸ ਦੇ ਵਿੱਚ ਬਹੁਤ ਵੱਡਾ ਜਿਹੜਾ ਮੀਲ ਪੱਥਰ ਹੈ। ਹੁਣ ਤੁਸੀਂ ਦੇਖੋ ਵੀ 6 ਵੱਡੇ ਦੁਨੀਆਂ ਦੇ ਧਰਮ ਨੇ, 6 ਦੇ 6 ਹੀ ਏਸ਼ੀਆ 'ਚ ਹੋਏ ਨੇ, ਇੱਕ ਵੀ ਯੂਰਪ ਜਾਂ ਅਮਰੀਕਾ ਇੱਕ ਵੀ ਵੱਡਾ ਧਰਮ ਪੈਦਾ ਨਹੀਂ ਕਰ ਸਕਿਆ। ਇਹਦਾ ਕੀ ਕਾਰਨ ਹੈ? ਇਹੀ ਕਾਰਨ ਹੈ ਕਿ ਉੱਥੇ ਉਹਨਾਂ ਉੱਥੇ ਮਨੁੱਖੀ ਵਿਕਾਸ ਉਸ ਪੱਧਰ ਦਾ ਹੋਇਆ ਹੀ ਨਹੀਂ ਕਿ ਇੱਕ ਏਡਾ ਵੱਡਾ ਧਰਮ ਜਿਹੜਾ ਉਹ ਪੈਦਾ ਕਰ ਸਕਦੇ। ਤੋ ਕਹਿਣ ਦਾ ਮਤਲਬ ਹੈ ਕਿ ਜਿਹੜੀ ਵੀ ਆਖਰ ਜਿਹੜੀ ਹੈ ਕਿ ਅਸੀਂ ਉਸ ਇਤਿਹਾਸ ਨੂੰ ਭੁੱਲ ਕੇ ਅਸੀਂ ਜਿਹੜਾ ਉਹ ਹੁਣ ਦੀ ਜੀ ਚਮਕ ਜਿਹੜੀ ਨਾ ਸੁਪਰਫਿਸ਼ੈਲਿਟੀ ਜਿਹੜਾ ਪੇਤਲਾ ਜਿਹਾਪਣ ਉਹ ਜਿਹੜੀ ਲਿਬਰਲਿਜ਼ਮ ਸਾਨੂੰ ਜ਼ਿਆਦਾ ਅਟਰੈਕਟ ਕਰਦਾ ਵੀ ਇਹ ਤਾਂ ਐਵੇਂ ਗੱਲਾਂ ਨੇ ਜਿਹੜੇ ਪਰੰਪਰਾ ਦੀਆਂ ਗੱਲਾਂ ਕਰਨੀਆਂ, ਇਹ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ ਮਤਲਬ ਜੋ। ਤੋ ਇਹਨੂੰ ਉਦਾਰਵਾਦ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਅਸੀਂ ਉਹਦੇ 'ਚ ਜਿਹੜੀ ਉਹਨੂੰ ਆਪਾਂ ਸਗੋਂ ਸੀਮਿਤ ਕਰ ਦੇ ਰੂਪ 'ਚ ਦੇਖਦੇ ਹਾਂ ਵੀ ਇਹ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ ਸਾਨੂੰ ਸੀਮਿਤ ਕਰਦੀਆਂ, ਅਤੇ ਇਹ ਜਿਹੜਾ ਪੱਛਮੀ ਉਦਾਰਵਾਦ ਸਾਨੂੰ ਲਿਬਰੇਟ ਕਰਦਾ ਹੈ। ਇਹ ਲਿਬਰੇਟ ਨਹੀਂ ਹੈ, ਅਸਲ ਦੇ ਵਿੱਚ ਉਹਨੂੰ ਪੈਸੇ ਦਾ ਗੁਲਾਮ ਬਣਾਉਂਦਾ। ਮਤਲਬ ਮਨੁੱਖ ਦੀ ਜਿਹੜੀ ਸੋਚ ਹੈ ਉਹ ਮਤਲਬ ਪਦਾਰਥ ਜੇ ਉਹਦਾ ਭਾਰੂ ਹੋ ਜਾਂਦਾ ਤਾਂ ਉਹ ਆਜ਼ਾਦ ਨਹੀਂ ਹੁੰਦਾ, ਉਹ ਬਲਕਿ ਉਹ ਗੁਲਾਮ ਹੁੰਦਾ ਹੋਰ। ਤੋ ਇਸ ਕਰਕੇ ਇੱਕ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਇਹੀ ਹੈ ਕਿ ਉਦਾਰਵਾਦ ਦਾ ਜਿਹੜਾ ਅਸਰ ਹੈ ਲਿਬਰਲਿਜ਼ਮ ਦਾ, ਉਹਦੇ ਨਾਲ ਸਾਡੇ ਲੋਕ ਭਰਮ ਦੇ ਵਿੱਚ ਨੇ ਕਿ ਸ਼ਾਇਦ ਉਹ ਦੇਖੋ ਇਹ ਅਸੀਂ ਤਾਂ ਇੱਥੇ ਸੀਮਿਤ ਕਰਦੇ ਹਾਂ ਲੋਕਾਂ ਨੂੰ ਆਹ ਹੈ ਜੇ, ਤੇ ਉਹ ਉਹਨਾਂ ਲਈ ਕੋਈ ਫਰਕ ਹੀ ਨਹੀਂ ਪੈਂਦਾ, ਉਹ ਸਾਰੀਆਂ ਪਰੰਪਰਾਵਾਂ ਸਾਰੀਆਂ ਸੀਮਤਾਈਆਂ ਉਹਨੂੰ
ਤੋੜ ਕੇ ਉਹ ਕਹਿੰਦੇ ਜੀ ਉੱਥੇ ਬੜਾ ਮੰਦ ਦਾ ਮਨੁੱਖੀ ਜਿਹੜਾ ਵਿਕਾਸ ਹੁੰਦਾ ਮਨ ਦਾ ਕਿ ਉਹਨਾਂ ਦੇ ਵਿੱਚ ਉਹਨਾਂ ਨੇ ਕੋਈ ਸੀਮਤਾ ਹੀ ਰੱਖੀ ਹੀ ਨਹੀਂ। ਲੇਕਿਨ ਗੱਲ ਤਾਂ ਹੈ ਨਾ ਕਿ ਜਦੋਂ ਸਾਡਾ ਹੁਣ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਕਿ ਨਿਤਨੇਮ ਜਾਂ ਅਨੁਸ਼ਾਸਨ ਜਿਹੜਾ ਹੈਗਾ ਅਨੁਸ਼ਾਸਨ ਜਿਹੜਾ ਹੈਗਾ ਜਦ ਉਹ ਬੰਦੇ ਦਾ ਵਿਕਾਸ ਲਈ ਬਹੁਤ ਜ਼ਿਆਦਾ ਜਿਹੜਾ ਜ਼ਰੂਰੀ ਹੈ ਕਿਉਂਕਿ ਕੁਦਰਤ ਜਿਹੜੀ ਹੈ ਕੁਦਰਤ ਅਨੁਸ਼ਾਸਨ ਦੇ ਵਿੱਚ ਹੁਕਮ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਹੁਕਮ ਚੱਲ ਰਿਹਾ ਤੋ ਅਨੁਸ਼ਾਸਨ ਨੂੰ ਅਸਲ ਚ ਜਿਹੜਾ ਪੱਛਮ ਹੈ ਉਹ ਲਿਬਰਲਿਜ਼ਮ ਅਨਾਰਕੀ ਹੈ ਜਿਹੜੀ ਅਰਾਜਕਤਾ ਉਹਦਾ ਜਦੋਂ ਤੁਸੀਂ ਅਨੁਸ਼ਾਸਨ ਤੋੜੋਗੇ ਸਮਾਜ ਚੋਂ ਉਹਦਾ ਅੰਤ ਜਿਹੜਾ ਹੈਗਾ ਐਂਡ ਰਿਜ਼ਲਟ ਜਿਹੜਾ ਹੋਣਾ ਉਹ ਮਾੜਾ ਹੋਣਾ ਹੈ ਉਹ ਵਿਕਾਸ ਨਹੀਂ ਹੋਣਾ ਵਿਨਾਸ਼ ਹੋਣਾ ਹੈ ਕਿ ਉਹਦੇ ਨਾਲ ਇਹ ਜਿਹੜਾ ਸਾਡਾ ਅਨੁਸ਼ਾਸਨ ਹੈ ਇਹੀ ਸਾਨੂੰ ਮਤਲਬ ਜਿਹੜਾ ਕਾਇਮ ਰੱਖ ਰਿਹਾ ਸਾਡੀ ਹੋਂਦ ਨੂੰ ਜਦੋਂ ਅਸੀਂ ਅਨੁਸ਼ਾਸਨ ਤੋੜ ਦੇਵਾਂਗੇ ਤਾਂ ਉਹਨੂੰ ਆਪਾਂ ਕਹਿੰਦੇ ਅਨਾਰਕੀ ਆ ਗਈ ਅਰਾਜਕਤਾ ਫੈਲ ਜਾਏਗੀ ਤੇ ਉਹਦੇ ਨਾਲ ਵਿਕਾਸ ਨਹੀਂ ਹੋ ਸਕਦਾ। ਹੁਣ ਦੇਖੋ ਨਾ ਜਿਹੜਾ ਅਸੀਂ ਉਦਾਰਵਾਦ ਕਹਿੰਦੇ ਸੀਗੇ ਹੁਣ ਸਾਨੂੰ ਮਤਲਬ ਜਿਹੜਾ ਨਵ ਉਦਾਰਵਾਦ ਹੈ ਉਹ ਉਦਾਰਵਾਦ ਹੁਣ ਪੱਛਮ ਚ ਵੀ ਖਤਮ ਹੋ ਗਿਆ ਲੇਕਿਨ ਹੁਣ ਜੇ ਅਸੀਂ ਰੱਖੀਏ ਸਾਡੇ ਜਿਹੜੇ ਚਿੰਤਕ ਨੇ ਜੇ ਬੁੱਧੀਜੀਵੀ ਨੇ ਜੇ ਉਹ ਆਪਣਾ ਜਿਹੜਾ ਗਿਆਨ ਦਾ ਨਿਰੰਤਰ ਵਿਕਾਸ ਕਰਨ ਤੇ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਉਦਾਰਵਾਦ ਦੀ ਗੱਲਾਂ ਕਰਦੇ ਸੀ ਉਹ ਤਾਂ ਖੁਦ ਪੱਛਮ ਨੇ ਖਤਮ ਕਰਤਾ ਹੁਣ ਜਿਹੜਾ ਨਵ ਉਦਾਰਵਾਦ ਹੈ ਤਾਂ ਨੰਗਾ ਜਿਹੜਾ ਪੈਸੇ ਦੀ ਗੱਲ ਹੈ ਉਹਦੇ ਚ ਬਾਕੀ ਸਾਰੀਆਂ ਉਹਨਾਂ ਨੇ ਝੂਠੀਆਂ ਅੱਗੇ ਲੋਕਾਂ ਨੂੰ ਕਿਹਾ ਸੀ ਵੀ ਅਸੀਂ ਮਤਲਬ ਜਿਹੜਾ ਤੁਹਾਨੂੰ ਮਤਲਬ ਲਿਬਰੇਟ ਕਰ ਰਹੇ ਹਾਂ ਤੁਹਾਡਾ ਮਾਇੰਡ ਜਾਂ ਜਿਹੜਾ ਜਦੋਂ ਸਰਮਾਏਦਾਰੀ ਨੇ ਜਦੋਂ ਫਿਊਡਲਿਜ਼ਮ ਤੋਂ ਖੋਣੀ ਸੀਗੀ ਤਾਕਤ ਚਰਚ ਤੋਂ ਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਨੂੰ ਲਿਬਰੇਟ ਕਰ ਰਹੇ ਹਾਂ ਲੇਕਿਨ ਇੱਕ ਲਿਬਰੇਟ ਕਾਹਦਾ ਕੀਤਾ ਤੁਸੀਂ ਉਹ ਜਿਹੜੀ ਪਰੰਪਰਾ ਤੋਂ ਤਾਂ ਲਿਬਰੇਟ ਕਰਤਾ ਲੇਕਿਨ ਤੁਸੀਂ ਲੋਕਾਂ ਨੂੰ ਖਪਤਵਾਦ ਦੇ ਗੁਲਾਮ ਬਣਾ ਤਾ ਪਦਾਰਥ ਦੇ ਤੇ ਲਿਬਰੇਸ਼ਨ ਥੋੜੀ ਹੋਈ ਹੈ ਤੇ ਇਹ ਜਿਹੜਾ ਹੁਣ ਜਿਹੜਾ ਨਵ ਉਦਾਰਵਾਦ ਹੈ ਜਿਹਨੂੰ ਆਪਾਂ ਅੰਗਰੇਜ਼ੀ ਨਿਊ ਲਿਬਰਲਿਜ਼ਮ ਕਹਿੰਦੇ ਹਾਂ ਇਹ ਨੰਗਾ ਨਾਚ ਹੈ ਪੈਸੇ ਦਾ ਇਹ ਹੁਣ ਕੈਪੀਟਲ ਜਿਹੜਾ ਵੈਸਟਰਨ ਸੋਸਾਇਟੀ ਹੈ ਹੁਣ ਪੂਰੀ ਤਰ੍ਹਾਂ ਨਿਗਾਰ ਚ ਇਸ ਕਰਕੇ ਹੈ ਕਿ ਹੁਣ ਉਹਦੇ ਕੋਲ ਕੋਈ ਆਕਰਸ਼ਿਤ ਕਰਨ ਨੂੰ ਬਚਿਆ ਹੀ ਕੁਛ ਨਹੀਂ ਹੁਣ ਤਾਂ ਸਿੱਧਾ ਹੀ ਪੈਸੇ ਦੀ ਖੇਡ ਹੈ ਹੁਣ ਨੰਗੇ ਰੂਪ ਚ ਪੈਸਾ ਅੱਗੇ ਆ ਗਿਆ ਜਿਹੜਾ ਉਹਨਾਂ ਨੇ ਇੱਕ ਮਖੌਟਾ ਪਹਿਨਿਆ ਹੋਇਆ ਸੀ ਲਿਬਰਲਿਜ਼ਮ ਦਾ ਕੈਪੀਟਲਿਜ਼ਮ ਨੇ ਉਹ ਨੰਗਾ ਹੋ ਗਿਆ ਹੁਣ ਕਿ ਵੀ ਅਸਲੀਅਤ ਜੋ ਕੈਪੀਟਲਿਜ਼ਮ ਦਾ ਕਰੂਰ ਚਿਹਰਾ ਹੈ ਨਾ ਹੁਣ ਦੁਨੀਆਂ ਦੇ ਸਾਹਮਣੇ ਆ ਰਿਹਾ ਇਸ ਕਰਕੇ ਵੈਸਟ ਦੀ ਜਿਹੜੀ ਆਪਾਂ ਪੂਰਬ ਦੇ ਉਹ ਵਾਰ ਹੁਣ ਪੂਰਬ ਫਿਰ ਵੀ ਆਪਣਾ ਜਿਹੜਾ ਉਹ ਜਿਹੜੀ ਉਹਦੀ ਅਨੁਸ਼ਾਸਨ ਸੀ ਜਾਂ ਉਹਦਾ ਉਹਦਾ ਪਰੰਪਰਾ ਸੀ ਉਹ ਫਿਰ ਕੁਛ ਹੱਦ ਤੱਕ ਕਾਇਮ ਰਹੀ ਤੁਲਨਾਤਮਕ ਤੌਰ ਤੇ ਤੇ ਫਿਰ ਵੀ ਕਾਇਮ ਸੀ ਇੱਥੇ ਅਨੁਸ਼ਾਸਨ ਫਿਰ ਵੀ ਕਾਇਮ ਰਹਿ ਗਿਆ ਔਰ ਅੱਜ ਪੂਰਬ ਦੀ ਜਿੱਤ ਦਾ ਇੱਕ ਵੱਡਾ ਕਾਰਨ ਹੈ ਜਿਹੜਾ ਪੂਰਬ ਦੇ ਉਭਾਰ ਦਾ ਔਰ ਪੱਛਮ ਦੇ ਨਿਗਾਰ ਦਾ ਕਿ ਹੁਣ ਉਹ ਜਿਹੜੇ ਨੇ ਉਹਨਾਂ ਕੋਲੋਂ ਨਾ ਤਾਂ ਪਰੰਪਰਾ ਹੈ ਨਾ ਉਹਨਾਂ ਦੇ ਕੋਲ ਕੋਈ ਉਹ ਹੁਣ ਤਾਂ ਉਹ ਮਤਲਬ ਜਿਹੜਾ ਨਾ ਬਿਲਕੁਲ ਜਿਹੜਾ ਉਹ ਝੂਠ ਜਿਹੜਾ ਸੀ ਉਹਨਾਂ ਦਾ ਵੀ ਅਸੀਂ ਲਿਬਰਲਿਜ਼ਮ ਵੀ ਅਸੀਂ ਤਾਂ ਤੁਹਾਨੂੰ ਆਜ਼ਾਦੀ ਦੇ ਰਹੇ ਹਾਂ ਇਹ ਫਿਊਡਲਿਜ਼ਮ ਤੋਂ ਲੇਕਿਨ ਇਹ ਨਹੀਂ ਸੀ ਫਿਊਡਲਿਜ਼ਮ ਤੋਂ ਤੁਸੀਂ ਆਜ਼ਾਦੀ ਦੇ ਰਹੇ ਹੋ ਕੈਪੀਟਲਿਜ਼ਮ ਤੋਂ ਗੁਲਾਮ ਬਣਾ ਰਹੇ ਹੋ ਠੀਕ ਹੈ ਡਾਕਟਰ ਸਾਹਿਬ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਹੁਣ ਜਿਹੜਾ ਪੱਛਮ ਹੈ ਉਹ ਆਪਣੇ ਨਿਗਾਰ ਵੱਲ ਜਾ ਰਿਹਾ ਹੈ ਪੂਰਬ ਉਭਾਰ ਵੱਲ ਜਾ ਰਿਹਾ ਹੈ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਅਤੇ ਪੂਰੀ ਦੁਨੀਆਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਪੂਰਬ ਹਰ ਪਾਸਿਓਂ ਚਾਹੇ ਉਹ ਆਰਥਿਕ ਤੌਰ 'ਤੇ ਹੈ ਚਾਹੇ ਫੌਜੀ ਤੌਰ 'ਤੇ ਹੈ ਚਾਹੇ ਉਹ ਫਿਲੋਸਫੀਕਲ ਤੌਰ 'ਤੇ ਹੈ ਉਸ ਦਾ ਉਭਾਰ ਹੋ ਰਿਹਾ ਹੈ ਅਤੇ ਇਹੀ ਕਾਰਨ ਹੈ ਕਿ ਅੱਜ ਜਿਹੜੀ 100 ਸਾਲ ਪਹਿਲਾਂ ਗੱਲ ਕਹੀ ਹੋਈ ਪੂਰੀ ਹੁੰਦੀ ਨਜ਼ਰ ਆ ਰਹੀ ਹੈ ਕਿ ਪੂਰਬ ਦੀ ਹਵਾ ਪੱਛਮ ਦੇ ਉੱਤੇ ਪੱਛਮੀ ਹਵਾ ਦੇ ਉੱਤੇ ਭਾਰੀ ਹੁੰਦੀ ਜਾ ਰਹੀ ਹੈ ਡਾਕਟਰ ਸਾਹਿਬ ਤੁਸੀਂ ਇਸ ਸੰਦਰਭ ਦੇ ਵਿੱਚ ਵੱਖ ਵੱਖ ਉਦਾਹਰਨਾਂ ਵੀ ਦਿੱਤੀਆਂ ਸਦੀਆਂ ਤੋਂ ਲੈ ਕੇ ਜੋ ਕੁਛ ਵੀ
ਇਹ ਕੁਛ ਚੱਲਦਾ ਆ ਉਹਦੇ ਬਾਰੇ ਵੀ ਲੋਕਾਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਦਰਸ਼ਕੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਚਰਚਾ ਨੂੰ ਅੱਗੇ ਜਾ ਕੇ ਹੁਣ ਚਰਚਾ ਬਣਾਉਂਦੇ ਹੋ। ਕੱਲ੍ਹ ਨੂੰ ਕਿਸੇ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ। ਚਰਚਾ।